ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਣੀ ਸੋਚ ਦੇ ਇੱਕ ਹੋਰ ਐਪੀਸੋਡ ਦੇ ਵਿੱਚ ਅਸੀਂ ਤੁਹਾਨੂੰ ਵੈਲਕਮ ਕਰਦੇ ਹਾਂ। ਮੈਂ ਆ ਤੁਹਾਡੀ ਕੋ-ਹੋਸਟ ਜਸਮੀਤ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੀ ਸਮਰ ਹੌਲੀਡੇਜ਼ ਬਹੁਤ ਅੱਛੀ ਤਰ੍ਹਾਂ ਬੀਤੀ ਹੋਣ। ਤੁਸੀਂ ਆਪਣੇ ਫੈਮਿਲੀ ਔਰ ਫਰੈਂਡਸ ਦੇ ਨਾਲ ਟਾਈਮ ਸਪੈਂਡ ਕੀਤਾ, ਧੁੱਪ ਨੂੰ ਇੰਜੋਏ ਕੀਤਾ, ਕਿਉਂਕਿ ਬਹੁਤ ਇੰਪੋਰਟੈਂਟ ਹੈਗਾ ਹੈ ਕਿ ਅਸੀਂ ਆਪਣੀ ਮੈਂਟਲ ਹੈਲਥ ਦੀ ਟੇਕ ਕੇਅਰ ਕਰੀਏ, ਐਸਪੈਸ਼ਲੀ ਸਮਰ ਦੇ ਵਿੱਚ। ਯੂਜੂਅਲੀ ਅਸੀਂ ਛੁੱਟੀਆਂ 'ਤੇ ਚਲੇ ਜਾਂਦੇ ਹਾਂ, ਫੈਮਿਲੀ ਫਰੈਂਡਸ ਨਾਲ ਟਾਈਮ ਸਪੈਂਡ ਕਰਦੇ ਹਾਂ। ਐਂਡ ਹੁਣ ਹੋ ਗਈ ਹੈ ਸਪਟੈਂਬਰ, ਸੋ ਇਹਦਾ ਮਤਲਬ ਆ ਕਿ ਜਿਹੜੇ ਬੱਚੇ ਹੈਗੇ ਆ ਉਹ ਵਾਪਸ ਸਕੂਲ ਜਾ ਰਹੇ ਆ। ਸੋ ਉਹਨਾਂ ਦਾ ਵੀ ਨਵਾਂ ਸਕੈਜੂਲ ਹੈਗਾ ਆ। ਜਿਹੜੇ ਪੇਰੈਂਟਸ ਹੈਗੇ ਆ ਉਹਨਾਂ ਦਾ ਵੀ ਵਰਕ ਲਾਈਫ ਬੈਲੈਂਸ, ਬੱਚਿਆਂ ਨੂੰ ਸਕੂਲੋਂ ਚੱਕਣਾ, ਐਕਸਟਰਾ ਕਰਿਕੂਲਰ ਐਕਟੀਵਿਟੀਜ਼। ਸੋ ਬਹੁਤ ਇੰਪੋਰਟੈਂਟ ਹੈਗਾ ਆ ਕਿ ਅਸੀਂ ਚਿਲਡਰਨ ਦੀ ਮਾਨਸਿਕ ਸਿਹਤ ਬਾਰੇ ਗੱਲਬਾਤ ਕਰੀਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨੀਤ ਹੈਗਾ ਆ ਐਂਡ ਜਾਸਮੀਨ ਨੇ ਬਹੁਤ ਵਧੀਆ ਪੁਆਇੰਟ ਐਡਰੈਸ ਕੀਤਾ ਕਿ ਸਪਟੈਂਬਰ ਦੇ ਨਾਲ ਨਵੀਂ ਫੀਲਿੰਗਸ ਆਉਂਦੀ ਆ। ਫਾਲ ਵੈਦਰ ਚੇਂਜ ਹੋ ਰਿਹਾ, ਸਪੈਸ਼ਲੀ ਆਪਣੇ ਕੈਨੇਡਾ ਦੇ ਵਿੱਚ। ਐਂਡ ਸਾਨੂੰ ਹੈਗਾ ਚੇਂਜ ਦੇ ਨਾਲ ਕਈ ਵਾਰ ਅੰਦਰੋਂ ਸਾਡੀ ਫੀਲਿੰਗਸ ਥੋੜ੍ਹਾ ਬਹੁਤਾ ਸਕੈਜੂਲ ਚੇਂਜ ਹੋਣ ਦੇ ਨਾਲ, ਸਮਰ ਖਤਮ ਹੋਣ ਦੇ ਨਾਲ ਬਹੁਤ ਕਈ ਵਾਰ ਔਖਾ ਲੱਗਦਾ ਆ। ਵਿਦ ਦ ਸਕੂਲ ਈਅਰ ਜਿਹੜਾ ਸ਼ੁਰੂ ਹੋ ਰਿਹਾ, ਸਾਡੇ ਲਈ ਬਹੁਤ ਇੰਪੋਰਟੈਂਟ ਹੈਗਾ ਕਿ ਆਪਾਂ ਚਿਲਡਰਨਸ ਮੈਂਟਲ ਹੈਲਥ ਬਾਰੇ ਗੱਲ ਕਰੀਏ। ਅਤੇ ਅਸੀਂ ਐਕਚੁਅਲੀ ਪਿਛਲੇ ਸੰਡੇ ਇੱਥੇ ਬਰੈਂਪਟਨ ਦੇ ਵਿੱਚ ਚਿਲਡਰਨਸ ਮੈਂਟਲ ਹੈਲਥ ਵਰਕਸ਼ਾਪ ਕੰਡਕਟ ਕੀਤੀ ਸੀਗੀ ਆਪਣੇ ਬਰੈਂਪਟਨ ਲਾਇਬ੍ਰੇਰੀ। ਐਂਡ ਕਾਫੀ ਪੇਰੈਂਟਸ ਆਏ ਸੀਗੇ, ਬਹੁਤ ਇੰਗੇਜਿੰਗ ਡਿਸਕਸ਼ਨ ਸੀਗਾ। ਸੋ ਅੱਜ ਅਸੀਂ ਉਹੀ ਕਨਵਰਸੇਸ਼ਨ ਤੁਹਾਡੇ ਨਾਲ ਘਰੇ ਲੈ ਕੇ ਆਉਣਾ ਚਾਹੁੰਦੇ ਹਾਂ ਥਰੂ ਆਰ ਟੈਲੀਵਿਜ਼ਨ ਸ਼ੋ। ਐਂਡ ਅਸੀਂ ਪਹਿਲਾਂ ਸਾਡੇ ਗੈਸਟ ਨੂੰ ਵੈਲਕਮ ਕਰਨਾ ਚਾਹੁੰਦੇ ਹਾਂ। ਸੋ ਥੈਂਕ ਯੂ ਜਸਵੰਤ for coming out today. Thank you so much. ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। And ਜਸਵੰਤ ਐਕਸਪਰਟ ਹੈਗੇ in our experience। ਸਾਡੇ ਅਸੀਂ ਇਹਨਾਂ ਨੂੰ ਸੋਚ ਥਰੂ ਮਿਲੇ, ਪੈਨਲ ਡਿਸਕਸ਼ਨ ਦੇ ਵਿੱਚ ਮਿਲੇ। ਸੋ ਪਹਿਲਾਂ ਅਸੀਂ ਤੁਹਾਨੂੰ ਕੁਐਸਚਨ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਪਾਥ ਦੇ ਵਿੱਚ ਕਿਵੇਂ ਆਏ, ਚਿਲਡਰਨਸ ਮੈਂਟਲ ਹੈਲਥ ਦਾ ਤੁਹਾਡਾ ਕੀ ਐਕਸਪੀਰੀਅੰਸ ਹੈਗਾ ਆ? ਮੇਰਾ ਇੱਦਾਂ ਹੈ ਜੀ, ਮੈਂ PhD ਕੀਤੀ ਹੈਗੀ ਹੈ ਕਲੀਨਿਕਲ ਸਾਈਕੋਲੋਜੀ 'ਚ। ਅਤੇ ਮੈਂ ਬੱਚਿਆਂ ਦੇ ਨਾਲ ਆਪਣੀ ਜਿਹੜਾ ਕਰੀਅਰ ਮੈਂ ਬੱਚਿਆਂ ਦੇ ਨਾਲ ਸ਼ੁਰੂ ਕੀਤਾ ਸੀਗਾ ਆਲਮੋਸਟ 25 ਸਾਲ 1989 'ਚ ਇੰਡੀਆ 'ਚ। ਅਤੇ ਲੇਕਿਨ ਤੁਸੀਂ ਸਾਰੇ ਜਾਣਦੇ ਹੋ ਕਿ ਬੱਚਿਆਂ ਦੇ ਜਦੋਂ ਨਾਲ ਅਸੀਂ ਕੰਮ ਕਰਨੇ ਬਹੁਤ ਜ਼ਿਆਦਾ ਦੇਰ ਅਸੀਂ ਕੰਮ ਨਹੀਂ ਕਰ ਸਕਦੇ, ਕਿਉਂਕਿ ਬੱਚਿਆਂ ਦੇ ਨਾਲ ਜਿਹੜਾ ਮੋਹ ਹੋ ਜਾਂਦਾ, ਅਟੈਚਮੈਂਟ ਹੋ ਜਾਂਦੀ ਹੈ, ਤੁਸੀਂ ਫੀਲ ਕਰਦੇ ਕਿ ਤੁਸੀਂ ਡਰੇਨ ਹੋ ਗਏ ਹੋ। ਸੋ ਮੈਂ ਕੁਛ ਟਾਈਮ ਬਾਅਦ, ਕੁਛ ਸਾਲਾਂ ਬਾਅਦ ਫਿਰ ਮੈਂ ਐਡਲਟਸ ਦੇ ਨਾਲ ਮੂਵ ਕਰ ਗਈ, ਲਾਈਕ ਐਡਲਟਸ ਮੈਂਟਲ ਹੈਲਥ ਆਰਗੇਨਾਈਜੇਸ਼ਨ ਜਾਂ ਕੰਮ ਕਰਨ ਲੱਗ ਗਈ। ਲੇਕਿਨ ਇਵੈਂਚੁਅਲੀ ਮੈਂ ਹਮੇਸ਼ਾ ਬੱਚਿਆਂ ਦੇ ਨਾਲ ਕੰਮ ਕਰਨੀ ਹੈ। ਪੀਲ ਚਿਲਡਰਨਸ ਸੈਂਟਰ ਦੇ ਨਾਲ ਕੰਮ ਕਰਦੀ ਸੀ ਐਜ਼ ਅ ਕੰਸਲਟੈਂਟ। ਖਾਸ ਤੌਰ 'ਤੇ ਜਿਹੜੇ ਬੱਚੇ ਜਿਹੜੇ ਟਰਾਮਾ ਦੇ ਥਰੂ ਜਾਂਦੇ ਨੇ ਉਹਨਾਂ ਦੇ ਨਾਲ ਕੰਮ ਕਰਦੀ ਰਹੀ ਹਾਂ ਮੈਂ ਉਹਨਾਂ ਬੱਚਿਆਂ ਦੇ ਨਾਲ ਕੰਮ ਕਰਨੀ ਜਿਨ੍ਹਾਂ ਨੇ ਵਿਟਨੈਸ ਕੀਤਾ ਹੋਵੇ, ਕੋਈ ਵਾਇਲੈਂਸ ਐਕਸਪੀਰੀਅੰਸ ਕੀਤਾ ਹੋਵੇ, ਜਾਂ ਆਪਣੇ ਪਰਿਵਾਰ 'ਚ ਕੋਈ ਡੋਮੈਸਟਿਕ ਵਾਇਲੈਂਸ ਵਿਟਨੈਸ ਕੀਤਾ ਹੋਵੇ, ਅਤੇ ਉਹਦਾ ਬੱਚਿਆਂ 'ਤੇ ਕੀ ਅਸਰ ਹੁੰਦਾ, ਉਹਨਾਂ ਦੀ ਮਾਨਸਿਕਤਾ 'ਤੇ ਕੀ ਅਸਰ ਹੁੰਦਾ। ਅਤੇ ਮੈਂ ਬੱਚਿਆਂ ਦੇ ਨਾਲ ਕੰਮ ਕਰਦੀ ਹਾਂ, ਐਡਲਟਸ ਦੇ ਨਾਲ ਕੰਮ ਕਰਦੀ ਹਾਂ, ਅਤੇ ਈਵਨ ਮੈਂ ਪੜ੍ਹਾਉਂਦੀ ਹਾਂ। ਮੈਂ ਕਾਲਜ 'ਚ ਇਨਵਾਇਰਮੈਂਟ 'ਚ ਪ੍ਰੋਫੈਸਰ ਹੈਗੀ ਹਾਂ, ਮੈਂ ਪੜ੍ਹਾਉਂਦੀ ਹਾਂ। ਅਤੇ ਮੇਰੀ ਆਪਣੀ ਇੱਕ ਪ੍ਰੈਕਟਿਸ ਵੀ ਹੈਗੀ ਜਿਹੜੀ ਕਿ ਮੈਂ ਬਰੈਂਪਟਨ 'ਚ ਆਪਣੇ ਕਲਾਇੰਟਸ ਨੂੰ ਦੇਖਦੀ ਹਾਂ, ਜਿਹੜੇ ਕਿ ਭਾਵੇਂ ਉਹ ਟਰਾਮਾ ਕੋਈ ਤਰ੍ਹਾਂ ਦਾ ਹੋਵੇ, ਜਾਂ ਕੋਈ ਮੈਂਟਲ ਹੈਲਥ ਇਸ਼ੂ ਹੋਵੇ, ਜਾਂ ਕੋਈ ਵਾਇਲੈਂਸ ਹੋਵੇ, ਜਾਂ ਬੱਚਿਆਂ ਦਾ ਕੋਈ ਇਸ਼ੂ ਹੋਵੇ, ਮੈਂ ਸਾਰਿਆਂ ਨੂੰ ਡੀਲ ਕਰਨੀ ਹਾਂ। ਐਂਡ ਆਈ ਥਿੰਕ ਕਿ ਤੁਸੀਂ ਬਹੁਤ ਇੰਪੋਰਟੈਂਟ ਗੱਲ ਕੀਤੀ ਕਿ ਜਿਹੜੇ ਬੱਚਿਆਂ ਨੂੰ ਟਰਾਮਾ ਹੈਗਾ ਆ, ਫੋਰ ਐਗਜ਼ਾਮਪਲ, ਜਾਂ ਉਹਨਾਂ ਨੇ ਆਪਣੇ ਫੈਮਿਲੀ ਦੇ ਵਿੱਚ ਕੋਈ ਵਾਇਲੈਂਟ ਸਿਚੁਏਸ਼ਨ ਵਿਟਨੈਸ ਕੀਤੀ ਆ। ਕਿਉਂਕਿ ਬਹੁਤ ਕਮਿਊਨਿਟੀਜ਼ ਦੇ ਵਿੱਚ ਇਹ ਸੋਚ ਹੈਗੀ ਆ ਕਿ ਜਿਹੜੇ ਛੋਟੇ ਬੱਚੇ ਆ, ਮੇਬੀ 1, 2, 3 ਸਾਲ ਦੇ, ਉਹਨਾਂ ਨੂੰ ਸਮਝ ਨਹੀਂ ਆ ਕਿ ਘਰ ਦੇ ਵਿੱਚ ਕੀ ਹੁੰਦਾ ਆ। ਘਰ ਦੇ ਵਿੱਚ ਲੜਾਈ ਝਗੜੇ ਹੁੰਦੇ ਆ, ਬੱਚਿਆਂ ਦੇ ਸਾਹਮਣੇ ਇੱਦਾਂ ਦੀਆਂ ਗੱਲਾਂ ਹੁੰਦੀਆਂ। ਐਂਡ ਵੱਡੇ ਕਦੇ ਸੋਚਦੇ ਆ ਕਿ ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਇਹ ਆਪ ਬੱਚੇ ਪੂਰੀ ਤਰ੍ਹਾਂ ਬੋਲ ਵੀ ਨਹੀਂ ਸਕਦੇ, ਇਹਨਾਂ ਨੂੰ ਕੀ ਸਮਝ, ਰਾਈਟ? ਬਟ ਆਈ ਥਿੰਕ ਇਹ ਬਹੁਤ ਇੰਪੋਰਟੈਂਟ ਗੱਲ ਹੈਗੀ ਆ ਕਿ ਸਾਨੂੰ ਸਮਝਣਾ ਚਾਹੀਦਾ ਆ ਕਿ no matter what the age is for the children, ਉਹ ਸਮਝਦੇ ਆ ਕੀ ਹੋ ਰਿਹਾ ਆ, ਹੈ ਨਾ? ਲਾਈਕ ਆਪਣੀ ਬੋਡੀ ਲੈਂਗੁਏਜ, ਪੇਰੈਂਟਸ ਜਿੱਦਾਂ ਬੈਠਦੇ ਹੈਗੇ ਆ, ਇੱਕ ਦੂਜੇ ਨਾਲ ਇੰਟਰੈਕਟ ਕਰਦੇ ਆ। ਉਹ ਐਬਸੋਲਿਊਟਲੀ ਬੱਚੇ ਜਿਹੜੇ ਹੁੰਦੇ ਨੇ ਸਪੌਂਜ ਹੁੰਦੇ ਨੇ, ਉਹਨਾਂ ਦੇ ਕੋਲ ਉਹ ਵੋਕੈਬੂਲਰੀ ਨਹੀਂ ਹੁੰਦੀ, ਉਹ ਜਿਹੜੀ ਬੋਲ ਕੇ ਦੱਸ ਸਕਣ, ਉਹ ਲੈਂਗੁਏਜ ਨਹੀਂ ਹੁੰਦੀ। ਲੇਕਿਨ ਉਹਨਾਂ ਦੇ ਕੋਲ ਉਹ ਐਡਲਟਸ ਦੇ ਨਾਲੋਂ ਕੰਪੇਅਰ ਟੂ ਜ਼ਿਆਦਾ ਪਰਸੈਪਟਿਵ ਹੁੰਦੇ ਨੇ, ਯਾਨੀ ਕਿ ਉਹ ਜ਼ਿਆਦਾ ਦੇਖ ਸਕਦੇ ਨੇ, ਅਤੇ ਉਹ ਪਹਿਚਾਣ ਸਕਦੇ ਨੇ ਨਾਨ ਵਰਬਲ ਸਾਇੰਸ, ਕਿ ਜਿਹੜੇ ਪੇਰੈਂਟਸ ਦੀ ਲੜਾਈ ਹੋਈ ਇੱਕ ਦੂਜੇ ਦੇ ਨਾਲ, ਹੁਣ ਉਹ ਇੱਕ ਦੂਜੇ ਦੇ ਨਾਲ ਗੱਲ ਨਹੀਂ ਕਰਦੇ, ਅਤੇ ਉਹਦਾ ਅਸਰ ਬੱਚਿਆਂ ਦੀ ਮਾਨਸਿਕਤਾ 'ਤੇ ਬਹੁਤ ਗਹਿਰਾ ਹੁੰਦਾ ਹੈ। ਅਤੇ ਜਦੋਂ ਕਦੇ ਬੱਚੇ ਪੇਰੈਂਟਸ ਲੜਦੇ ਨੇ ਇੱਕ ਦੂਜੇ ਦੇ ਨਾਲ, ਅਤੇ ਉਹ ਇੱਕ ਦੂਜੇ ਦੇ ਨਾਲ ਨਹੀਂ ਗੱਲ ਕਰਦੇ, ਇਹਦਾ ਮਤਲਬ ਉਹ ਇਮੋਸ਼ਨਲ ਜਿਹੜਾ ਲਵ ਅਫੈਕਸ਼ਨ ਇੱਕ ਦੂਜੇ ਤੋਂ ਵਿਡਰੋ ਕਰ ਲੈਂਦੇ ਨੇ, ਅਤੇ ਬੱਚਿਆਂ ਨੂੰ ਐਜ਼ ਏ ਪੌਨ ਜਾਂ ਕਿ ਐਜ਼ ਏ ਮੋਹਰਾ ਯੂਜ਼ ਕਰਦੇ ਨੇ। ਉਹਦਾ ਵੀ ਅਸਰ ਬਹੁਤ ਗਹਿਰਾ ਬੱਚਿਆਂ 'ਤੇ ਹੁੰਦਾ ਹੈ। ਅਤੇ ਕਈ ਵਾਰ ਆਪਣੇ ਸਾਊਥ ਏਸ਼ੀਅਨ ਫੈਮਲੀਜ਼ 'ਚ ਕਈ ਵਾਰ ਪੇਰੈਂਟਸ ਇੰਨਾ
मतलब ओपनली तो कॉन्शियसली ध्यान नहीं देंगे कि असी बच्चों के सामने ना लड़ीए लाइक सारे पेरेंट्स इदा नहीं होंगे लेकिन कई बार कई फैमिलीज इदा भी होंगी जो कि ध्यान नहीं देंदी इस गल तो उन्होंने लगता कि बच्चे छोटे ने इन्हों की समझ सारे परिवारों च इदा होंदा है तो कई बार वो असी अपॉर्चुनिटीज़ मिस कर जाने ताकि अपने बच्चों को प्रिवेंट कर सके इदा दे ट्रामा या कोई विटनेस इदा दे कोई इंसीडेंट जिन्ना दा असर उन्होंने मानसिकता पर पे क्योंकि कई बार इमीडिएटली बच्चे दिखाते नहीं कि इन्हों का ये असर होया लेकिन वो स्कूल च दिखेगा तो कि स्कूल बच्चे फोकस नहीं कर सकते अटेंशन नहीं क्लास दे सकते या हाइपर एक्टिव ने क्योंकि घर च अटेंशन उन्होंने मिलती नहीं पई जी कि उन्होंने मिलनी चाहिए क्योंकि पेरेंट्स अपने आप च लड़ते हैं या उन्होंने कोई कॉन्फ्लिक्ट चल रहा है लड़ते ना भी होन जे उन्होंने कोई कॉन्फ्लिक्ट चल रहा है वो एक दूजे नाल गल नहीं करते वह भी बहुत असर बच्चों पर होता है तो बच्चे वो गहराई समझ नहीं सकते लेकिन बच्चे ये समझ जरूर जाते हैं कि कुछ तो गलत है जोड़ा कि ठीक नहीं हैगा तो कि यदा कारण मैं तो नहीं हैगा जदों अपने आप तो लै लेंदे ने तो वह जोड़ा असर है बहुत डीप लैवल पर जाता है तो कई बार ये बच्चे जदों सिस्टम के थ्रू जा रहे स्कूल जा रहे हैं इन्हों किसी को पता नहीं लगता टीचर नहीं पता लगता पेरेंट्स को नहीं समझ आ रही लेकिन उन्होंने ग्रेड्स च उन्होंने इंटरैक्शन च उन्होंने बिहेवियर च ये सब चीज़ा दिखने को आम मिलदियां ने या सो आई थिंक तुसी बहुत अच्छी पॉइंट एड्रैस की है कि यू नो बिहेवियर चेंज हो जाता है या उन्होंने ग्रेड्स थोड़ियां उपर थले हो जांदियां आ एंड आई थिंक ये बहुत ज़रूरी है कि असी समझिए कि जब बच्चों को कोई मैंटल हैल्थ की प्रॉब्लम होवे उन्होंने जोड़े बिहेवियर या साइंस एंड सिम्पटम्स होंगे वो एडल्ट्स नालों बहुत ही डिफरेंट होंगे है ना सो तुसी उस बारे कुछ गल कर सकते हैं लेकिन जिदा एक पहला एक गल मैं होर दसना चाहती कि जोड़ा असी सोचने जो मैंटल हैल्थ के बारे सोचने बच्चों के खास तौर पर असी सोचने कि साडा बच्चा ये डील नहीं करता लेकिन ये स्टैट्स कहती है कि एक लेकिन 1 out of 5 चिल्ड्रन वुड एक्सपीरियंस मैंटल हैल्थ इशूज़ राइट एंड एनीवेयर इन द वर्ल्ड सो मतलब जोड़े कि 20% दैट इज़ क्वाइट सिग्निफिकेंट मतलब ये मेरा बच्चा भी हो सकता है तुहाडा बच्चा भी हो सकता है किसी का भी बच्चा हो सकता है सो दैट्स क्वाइट सिग्निफिकेंट दूजी एक होर गल इंपॉर्टेंट हैगी कि ऑलमोस्ट जो 70% बच्चे जेड़ा मैंटल हैल्थ एक्सपीरियंस करते हैं एज ए ग्रो अप एज ए एडल्ट्स द ऑनसेट ऑफ दोज मैंटल हैल्थ चैलेंजेस स्टार्ट इन childhood or adolescent years so it's almost 70% so कई बार ये जेड़ा एज ग्रुप है बच्चों का we cannot ignore कमिंग बैक टू योर क्वेश्चन कि ये की साइन ने लेकिन साइन जिदा बिहेवियर साइंस हो सकते हैं लाइक चाइल्ड इज़ बिहेविंग डरिया रहिंदा है या पहला बहुत बोलता सी लेकिन हुण बोलता नहीं हैगा लाइक क्लास टीचर कहती है बच्चा बोलता नहीं हैगा लेकिन ही यूज टू बी वेरी कॉन्फिडेंट बट फॉर सम रीजन द चाइल्ड इज़ वेरी स्केर्ड डरिया रहिंदा है सहमिया रहिंदा पता नहीं की गल हो गई तो वो भी एक साइन हो सकता है इट कुड बी नंबर ऑफ रीजनस बट दैट कुड बी वन ऑफ द रीजन और साइन बच्चा पूरा टाइम मतलब मिसबिहेव करता है क्लास की टीचर कहती है बच्चा पता नहीं कदे इनू मारदा है कदे उन्नू मारदा है या पूरा टाइम डिस्ट्रैक्ट करता है दूजे बच्चे ये भी एक साइन हो सकता है या कई बार बच्चा बड़ा उदास रहता है या गल ते रोन लग जाता है क्लास से किसी गल ते कोई भी गल ते वो भी एक साइन हो सकता है मतलब बहुत सारे बिहेवियर साइन होंगे ने इमोशनल साइन यूजुअली ज़्यादा होंगे ने जिद्दां रोना होया सैड होया क्लास से ग्रेड खराब हो गए या एंगजाइटी होने लग गई या फिर खाना नहीं बच्चे कई बार बच्चे लैके जाते खाना नहीं खाते ये भी एक साइन है लेकिन वो खाना मां ने पैक किया स्कूले पैक किया बच्चा सिर मतलब घरे ले आया या फिर ज़्यादा भुख लगती है घट भुख लगती मतलब बहुत सारे बिहेवियर साइंस ने तो इमोशनल साइंस ने जेडे पेरेंट्स और एडल्ट्स नोटिस कर सकते हैं जेडे कि प्लस दे नीड टू टॉक लाइक आई थिंक द स्टैप 1 इज़ नॉट मतलब उन्होंने किसी थेरेपिस्ट के कोल या डॉक्टर के कोल लैके जाने की लोड़ नहीं पहला स्टैप मे बी दैट वुड बी वन थिंग पेरेंट्स डोंट फील कि साढ़े कोल स्किल्स है ने कि असीं वो कर सकते हैं लेकिन पहली गल है कि तुसीं अपने बच्चे को पूछो कि बेटा की गल हुई है राइट मतलब असी ये सारे एज लाइक नोबडी हैज़ टू बी थेरेपिस्ट टू आस्क दिस क्वेश्चन कि की गल हैगी है ते लाइक दैट वुड बी स्टेप 1 द सेकंड स्टेप इज़ डेफिनेटली टेकिंग द चाइल्ड टू ए प्रोफेशनल भावें वो फैमिली डॉक्टर ही क्यों ना होवे लेकिन दैट वुड बी फैमिली डॉक्टर इज़ फर्स्ट डोर टू गो टू राइट सो बाद च कोई स्पैशलिस्ट या चाइल्ड स्पैशलिस्ट या मैंटल हैल्थ क्लिनिशियन उन्होंने कोल लैके जान दा
I think ਜਿਹੜਾ ਤੁਸੀਂ ਸਾਰਾ ਕੁਝ ਅੱਜ ਸ਼ੇਅਰ ਕੀਤਾ so far biggest point ਅਸੀਂ ਸਾਰਿਆਂ ਨੂੰ ਟੀਚ ਕਰਨਾ ਚਾਹੁੰਦੇ ਆ ਕਿ ਸਾਰਿਆਂ ਕੋਲ ਮੈਂਟਲ ਹੈਲਥ ਹੁੰਦੀ ਆ ਹੁਣ ਜਿਹੜੇ ਅਸੀਂ ਮੇਨਲੀ ਆਪਣੇ ਸੋਚ ਦੇ ਐਪੀਸੋਡਸ ਹੁਣ ਕੀਤੇ ਆ ਐਡਲਟਸ ਦੇ ਉੱਤੇ ਫੋਕਸ ਕੀਤਾ ਸੀਗਾ ਪਰ ਇਹ ਇਸ਼ੂ ਚਾਈਲਡਹੁੱਡ ਦੇ ਵਿੱਚ ਸ਼ੁਰੂ ਹੁੰਦੀ ਆ ਰਾਈਟ ਅਦਰ ਸਿੰਪਟਮਸ ਆਪਾਂ ਜਿਹੜੇ ਕਈ ਵਾਰ ਆਪਾਂ ਫਰਸਟ ਆਬਵੀਅਸਲੀ ਨਹੀਂ ਸੋਚਦੇ ਜੇ ਕਿਸੇ ਦੇ ਜੇ ਬੱਚੇ ਕਹਿੰਦੇ ਆ ਕਿਤੇ ਦਰਦ ਹੋ ਰਿਹਾ ਲਾਈਕ ਸਟਮਕ ਅਪਸੈਟ ਆ ਪੇਨ ਹੋ ਰਹੀ ਆ ਤੇ ਤੁਸੀਂ ਡਾਕਟਰ ਕੋਲ ਜਾਂਦੇ ਹੋ ਟੈਸਟ ਕਰਦੇ ਆ ਤੇ ਪਤਾ ਲੱਗਦਾ ਕਿ ਕੋਈ ਕੁਝ ਨਹੀਂ ਹੈਗਾ ਕਿ ਸਾਰਾ ਕੁਝ ਠੀਕ ਆ ਆਪਾਂ ਨੂੰ ਥੋੜਾ ਜਿਹਾ ਅਵੇਅਰ ਹੋਣਾ ਚਾਹੀਦਾ ਕਿ ਫਿਜ਼ੀਕਲ ਹੈਲਥ ਦੇ ਨਾਲ ਆਪਣੀ ਮਾਨਸਿਕ ਸਿਹਤ ਹੈਗੀ ਆ ਐਂਡ ਚਾਹੇ ਈਵਨ ਜੇ ਤੁਹਾਡਾ ਘਰੇ ਸਿਚੁਏਸ਼ਨ ਸਾਡੀ ਫੈਮਿਲੀ ਲਾਈਫ ਫੰਕਸ਼ਨਿੰਗ ਫੈਮਿਲੀ ਹੈਗੀ ਆ ਕੋਈ ਘਰੇ ਸਟ੍ਰੈਸਰਸ ਨਹੀਂ ਹੈਗੇ ਤੁਸੀਂ ਓਪਨਲੀ ਕਮਿਊਨੀਕੇਟ ਕਰ ਸਕਦੇ ਹੋ ਤੁਸੀਂ ਐਂ ਸੋਚੋ ਤੁਹਾਡੇ ਬੱਚੇ ਕਿੰਨਾ ਟਾਈਮ ਸਕੂਲ ਸਪੈਂਡ ਕਰਦੇ ਆ ਰਾਈਟ ਸਕੂਲ ਇਨਵਾਇਰਨਮੈਂਟ ਦੇ ਵਿੱਚ ਈਵਨ ਵਿਥ ਟੀਚਰਸ ਕਈ ਵਾਰ ਆਪਾਂ ਨੂੰ ਫੁੱਲ ਅਵੇਅਰਨੈਸ ਨਹੀਂ ਹੁੰਦੀ ਇਨ ਬਿਟਵੀਨ ਜਵਾਕਾਂ ਦੇ ਕੈਸੀਆਂ ਗੱਲਾਂ ਹੁੰਦੀਆਂ ਨਾਓ ਵਿਥ ਸੋਸ਼ਲ ਮੀਡੀਆ ਦੇਰ ਸੋ ਮੈਨੀ ਥਿੰਗਸ ਕਿ ਆਪਾਂ ਨੂੰ ਆਪਣੀ ਅਵੇਅਰਨੈਸ ਐਜ਼ ਪੇਰੈਂਟਸ ਈਵਨ ਜੇ ਤੁਹਾਡੇ ਆਪ ਬੱਚੇ ਨਹੀਂ ਹੈਗੇ ਆਪਣੇ ਪਰਿਵਾਰ ਦੇ ਵਿੱਚ ਬੱਚੇ ਹੁੰਦੇ ਆ ਆਪਣੀ ਰਿਸਪੌਂਸਿਬਿਲਿਟੀ ਹੈਗੀ ਆ ਕਿ ਆਪਾਂ ਸਾਰੇ ਇੱਕ ਦੂਜੇ ਦੇ ਜਿਹੜੇ ਆਪਣੇ ਫੈਮਿਲੀ ਦੇ ਵਿੱਚ ਬੱਚੇ ਆਪਾਂ ਉਹਨਾਂ ਦਾ ਕੇਅਰਫੁਲੀ ਦੇਖੀਏ ਕਿ ਉਹਨਾਂ ਦਾ ਡਿਵੈਲਪਮੈਂਟ ਕਿਵੇਂ ਹੋ ਰਿਹਾ ਐਬਸੋਲੂਟਲੀ ਤੁਸੀਂ ਇੱਕ ਬਹੁਤ ਬੜੀ ਇੰਪੋਰਟੈਂਟ ਬਹੁਤ ਮਤਲਬ ਰੈਲੇਵੈਂਟ ਗੱਲ ਕਰੀ ਕਿਉਂਕਿ ਬੱਚੇ ਜਿੱਦਾਂ ਸਟਿਗਮਾ ਮੈਂਟਲ ਹੈਲਥ ਇਸ਼ੂਜ਼ ਦੇ ਬਾਰੇ ਬਹੁਤ ਹੈਗਾ ਬੜਿਆਂ 'ਚ ਹੈਗਾ ਬੱਚਿਆਂ 'ਚ ਵੀ ਹੈਗਾ ਸਿਮਿਲਰ ਤੇ ਜਦੋਂ ਕਈ ਵਾਰ ਅਸੀਂ ਕਲਚਰਲੀ ਵੀ ਇਹ ਬਹੁਤ ਰੈਲੇਵੈਂਟ ਹੈਗਾ ਇਸ਼ੂ ਕਿ ਅਸੀਂ ਆਪਣੇ ਮੈਂਟਲ ਹੈਲਥ ਇਸ਼ੂ ਨੂੰ ਅਸੀਂ ਸੋਮੈਟਿਕ ਢੰਗ 'ਚ ਮਤਲਬ ਫਿਜ਼ੀਓਲੋਜੀਕਲ ਢੰਗ 'ਚ ਸ਼ੋਅ ਕਰਦੇ ਹਾਂ ਲਾਈਕ ਬੱਚੇ ਕਹਿੰਦੇ ਨੇ ਕਿ ਮੈਂ ਸਕੂਲੇ ਨਹੀਂ ਜਾਣਾ ਮੇਰੇ ਢਿੱਡ 'ਚ ਪੀੜ ਹੋ ਰਹੀ ਹੈ ਜਾਂ ਮੈਨੂੰ ਬੁਖਾਰ ਹੈਗਾ ਜਾਂ ਮੇਰੀ ਲੱਤਾਂ ਪੀੜ ਕਰਦੀਆਂ ਨੇ ਜਾਂ ਕੋਈ ਹੋਰ ਫਿਜ਼ੀਕਲ ਸਾਈਨ ਦਿਖਾਉਂਦੇ ਨੇ ਲੇਕਿਨ ਤੁਹਾਨੂੰ ਐਜ਼ ਅ ਪੇਰੈਂਟ ਲੱਗਦਾ ਕਿ ਉਹ ਠੀਕ ਹੈ ਤੇ ਇਹਦਾ ਮਤਲਬ ਕਿ ਸਕੂਲ 'ਚ ਕੁਛ ਇੱਦਾਂ ਦਾ ਸਿਚੁਏਸ਼ਨ ਹੋ ਰਹੀ ਹੈ ਭਾਵੇਂ ਉਹਨੂੰ ਐਕਸਕਲੂਡ ਕੀਤਾ ਜਾ ਰਿਹਾ ਜਾਂ ਕੋਈ ਬੱਚੇ ਉਹਨੂੰ ਬੁਲੀ ਕਰਦੇ ਨੇ ਪਏ ਜਾਂ ਕੁਛ ਇੱਦਾਂ ਦੀ ਗੱਲ ਕਰਦੇ ਨੇ ਜਿਹੜਾ ਕਿ ਬੱਚੇ ਨੂੰ ਹਰਟ ਕਰ ਰਿਹਾ ਹੈ ਤੇ ਉਹ ਵੀ ਸਟ੍ਰੈਸਰ ਦਾ ਰੀਜ਼ਨ ਬਣ ਸਕਦਾ ਜਿਹੜਾ ਕਿ ਉਹਨਾਂ ਦੀ ਮਾਨਸਿਕਤਾ 'ਤੇ ਅਸਰ ਕਰ ਸਕਦਾ ਕਿਉਂਕਿ ਇੱਦਾਂ ਦੀ ਚੀਜ਼ ਐਗਜ਼ੈਕਟਲੀ ਬੱਚੇ ਆਲਮੋਸਟ ਸਿਗਨੀਫਿਕੈਂਟ ਟਾਈਮ ਆਪਣੀ ਲਾਈਫ ਦਾ ਸਕੂਲ 'ਚ ਸਪੈਂਡ ਕਰਦੇ ਨੇ ਪਲੱਸ ਬੱਚਿਆਂ ਲਈ ਆਪਣੇ ਦੋਸਤ ਬਹੁਤ ਹੀ ਰੈਲੇਵੈਂਟ ਤੇ ਇੰਪੋਰਟੈਂਟ ਹੁੰਦੇ ਨੇ ਉਹ ਉਹਨਾਂ ਦੇ ਬਾਰੇ ਕੀ ਸੋਚਦੇ ਨੇ ਜਾਂ ਉਹ ਬੱਚੇ ਆਪਣੇ ਦੋਸਤਾਂ ਦੇ ਬਾਰੇ ਕੀ ਸੋਚਦੇ ਨੇ ਇੱਕ ਦੂਜੇ ਦੇ ਬਾਰੇ ਕੀ ਸੋਚਦੇ ਨੇ ਉਹ ਬਹੁਤ ਹੀ ਇੰਪੋਰਟੈਂਟ ਫੈਕਟਰ ਹੈਗਾ ਮੈਂਟਲ ਹੈਲਥ 'ਚ ਅਤੇ ਆਈ ਥਿੰਕ ਸਾਡੀ ਜਿਹੜੀ ਨੋਸ਼ਨ ਹੈਗੀ ਜਦੋਂ ਅਸੀਂ ਐਟਲੀਸਟ ਮੈਂ ਆਪਣੇ ਬਾਰੇ ਕਹਿ ਸਕਦੀ ਜਦੋਂ ਮੈਂ ਵੱਡੀ ਹੋ ਰਹੀ ਸੀ ਉਦੋਂ ਸੋਚਦੇ ਸੀ ਪੇਰੈਂਟਸ ਕਿ ਲਾਈਕ ਬੱਚਿਆਂ ਨੂੰ ਕੀ ਸਟ੍ਰੈਸ ਹੈਗਾ ਰਾਈਟ ਲੇਕਿਨ ਹੁਣ ਅਸੀਂ ਜਾਣਦੇ ਹਾਂ ਕਿ ਸਟ੍ਰੈਸ ਬੱਚਿਆਂ ਨੂੰ ਬਹੁਤ ਡਿਫਰੈਂਟ ਤਰ੍ਹਾਂ ਦੇ ਸਟ੍ਰੈਸ ਨੇ ਅਤੇ ਬੱਚੇ ਐਡਲਟ ਮਿਨੀਏਚਰ ਵਰਜ਼ਨ ਨਹੀਂ ਹੈਗੇ ਲੇਕਿਨ ਬੱਚਿਆਂ ਨੂੰ ਸਟ੍ਰੈਸ ਡਿਫਰੈਂਟ ਤਰ੍ਹਾਂ ਦੇ ਔਰ ਬਹੁਤ ਹੈਵੀ ਹੁੰਦੇ ਨੇ ਪਲੱਸ ਲੇਕਿਨ ਇੱਕ ਉਹਨਾਂ ਦਾ ਡਿਸਐਡਵਾਂਟੇਜ ਹੁੰਦਾ ਕਿ ਉਹਨਾਂ ਦੇ ਕੋਲ ਰਿਸੋਰਸਿਸ ਨਹੀਂ ਜਿਹੜੇ ਕਿ ਉਹ ਯੂਜ਼ ਕਰ ਸਕਣ ਅਤੇ ਉਹਨਾਂ ਨੂੰ ਐਡਰੈਸ ਕਰ ਸਕਣ ਰਾਈਟ ਲੇਕਿਨ ਅਸੀਂ ਜਦੋਂ ਬੜੇ ਹੋ ਜਾਂਦੇ ਸਾਨੂੰ ਪਤਾ ਕਿ ਅਸੀਂ ਇਹਦੇ ਨਾਲ ਗੱਲ ਕਰ ਰਹੀਏ ਸਾਨੂੰ ਥੋੜ੍ਹਾ ਜਿਹਾ ਸੋਲਿਊਸ਼ਨ ਮਿਲ ਜਾਏਗਾ ਲੇਕਿਨ ਬੱਚਿਆਂ ਕੋਲ ਉਹ ਸਕਿੱਲਸ ਨਹੀਂ ਹੈਗੀਆਂ ਅਤੇ ਰਿਸੋਰਸਿਸ ਨਹੀਂ ਹੈਗੇ ਸੋ ਬੱਚੇ ਉਸ ਐਨਵਾਇਰਨਮੈਂਟ ਤੋਂ ਬਹੁਤ ਸਿਗਨੀਫਿਕੈਂਟਲੀ ਇੰਪੈਕਟ ਹੁੰਦੇ ਨੇ ਅਤੇ ਉਹਨਾਂ ਦਾ ਮੈਂਟਲ ਹੈਲਥ ਬਹੁਤ ਇਫੈਕਟ ਹੁੰਦਾ ਹੈ ਜਿਹੜੀ ਤੁਸੀਂ ਦੂਜੀ ਗੱਲ ਕਹੀ ਕਿ ਅੱਜ ਕੱਲ੍ਹ ਹੁਣ ਕਈ ਜਿੱਦਾਂ ਡਿਜੀਟਲ ਮੀਡੀਆ ਆ ਗਏ ਸਾਰੇ ਬੱਚਿਆਂ ਦੇ ਕੋਲ ਆਈਪੈਡ ਹੈਗੇ ਨੇ ਅਤੇ ਉਹਨਾਂ ਦੀ ਜਿਹੜੀ ਸੋਸ਼ਲ ਸਕਿੱਲਸ ਡਿਵੈਲਪਮੈਂਟ ਹੈਗੇ ਉਹ ਵੀ ਥੋੜ੍ਹੀ ਘੱਟ ਹੋ ਗਈ ਹੈ ਹੁਣ ਬੱਚੇ ਇੱਕ ਦੂਜੇ ਨਾਲ ਗੱਲ ਕਰਨਗੇ ਤਾਂ ਜਾਂ ਤਾਂ ਗੇਮਸ ਦੇ ਬਾਰੇ ਗੱਲ ਕਰਨਗੇ ਉਹ ਉਹਨਾਂ ਦਾ ਮਤਲਬ ਕੰਫਰਟ ਜ਼ੋਨ ਹੈਗਾ ਲੇਕਿਨ ਜਿਹੜੀ ਨਾਰਮਲ ਸੋਸ਼ਲ ਸਕਿੱਲਸ ਹੁੰਦੀਆਂ ਨੇ ਕਿੱਦਾਂ ਨਹੀਂ ਹੈਗੇ ਇੱਕ ਦੂਜੇ ਨਾਲ ਜਸਟ ਸਾਂਝ ਕਰਨੀ ਕਿਸੇ ਗੱਲ ਦੀ ਉਹ ਸਕਿੱਲ ਨਹੀਂ ਰਹੀ ਹੈ ਨਾ ਅਤੇ ਆਈ ਥਿੰਕ ਉਹ ਉਹਨਾਂ ਦਾ ਡਿਸਐਡਵਾਂਟੇਜ ਹੈਗਾ ਜਿਹੜਾ ਕਿ ਉਹਨਾਂ ਦੇ ਸਟ੍ਰੈਸਰ ਵਧਾ ਦਿੰਦਾ ਪਲੱਸ ਉਹਨਾਂ ਦੀ ਜਿਹੜੀ ਵਲਨਰੇਬਿਲਿਟੀ ਹੈਗੀ ਹੈ ਮੈਂਟਲ ਹੈਲਥ ਇਸ਼ੂਜ਼ ਲਈ ਥੋੜ੍ਹੀ ਜਿਹੀ ਇਨਕਰੀਜ਼ ਕਰ ਦਿੰਦਾ ਹੈ ਇਹਦਾ ਸੋ ਇੱਕ ਜਿਹੜੀ ਤੁਸੀਂ ਇੱਕ ਹੋਰ ਗੱਲ ਕੀਤੀ ਕਿ ਜ਼ਰੂਰੀ ਨਹੀਂ ਕਿ ਸਾਡਾ ਫੈਮਿਲੀ ਬਿਲਕੁਲ ਫੰਕਸ਼ਨਲ ਹੋਵੇ ਕੋਈ ਸਟ੍ਰੈਸਰ ਨਾ ਹੋਵੇ ਲੇਕਿਨ ਐਜ਼ ਇਟ ਇਜ਼ ਬੱਚਿਆਂ ਦਾ ਇਨਕਰੀਜ਼ ਇਨ ਮੈਂਟਲ ਹੈਲਥ ਇਸ ਲਈ ਹੋ ਗਿਆ ਕਿਉਂਕਿ ਸਾਡੇ ਐਨਵਾਇਰਨਮੈਂਟ ਚੇਂਜ ਹੋ ਗਿਆ ਐਕਸਪੈਕਟੇਸ਼ਨਸ ਚੇਂਜ ਹੋ ਗਈਆਂ ਨੇ ਪਲੱਸ ਬੱਚੇ ਵੀ ਬਹੁਤ ਕੰਪੈਰੀਟਿਵ ਐਨਵਾਇਰਨਮੈਂਟ 'ਚ ਗਰੋ ਕਰ ਰਹੇ ਨੇ ਹੁਣ ਇੱਥੇ ਲਾਈਕ ਇੱਥੇ ਵੀ ਮਤਲਬ ਉਹ ਓਪਰਚੁਨਿਟੀਜ਼ ਨਹੀਂ ਰਹੀ ਸਾਰੇ ਪੇਰੈਂਟਸ ਦਾ ਆਪਣੇ ਬੱਚਿਆਂ ਤੋਂ ਐਕਸਪੈਕਟੇਸ਼ਨ ਹੁੰਦੀ ਹੈ ਕਿ ਉਹ ਸਕੂਲ 'ਚ ਚੰਗਾ ਪਰਫਾਰਮ ਕਰੇ ਦੈਟਸ ਅ ਸਟ੍ਰੈਸਰ ਇਨ ਇਟਸੈਲਫ ਸੋ ਆਈ ਥਿੰਕ ਓਵਰਆਲ ਦ ਸਟ੍ਰੈਸ has increased tremendously in the society ਜਿਹਦਾ ਕਿ ਅਸਰ ਬੱਚਿਆਂ 'ਤੇ ਯੂਥ 'ਤੇ ਬਹੁਤ ਹੈਵੀ ਹੁੰਦਾ ਹੈ ਅਤੇ ਕਈ ਵਾਰ ਲੇਕਿਨ ਜਿਹੜਾ ਨੰਬਰ ਹੈਗਾ 1 in 5 ਔਰ 20% ਜਿਹੜੇ ਕਿ ਮੈਂਟਲ ਹੈਲਥ ਇਸ਼ੂਜ਼ ਨਾਲ ਡੀਲ ਕਰਦੇ ਨੇ that's the reason ਕਿਉਂਕਿ and maybe there is 1 in 5 is a small number if you think about it but maybe everyone is dealing but people don't talk about this right so 1 in 5 is the reported number
ਲੇਕਿਨ ਸਾਰੇ ਜਣੇ ਜਿੱਦਾਂ ਤੁਸੀਂ ਕਿਹਾ ਕਿ ਸਾਡੇ ਦਾ ਸਾਰਿਆਂ ਦਾ ਮੈਂਟਲ ਹੈਲਥ ਹੈਗਾ ਰਾਈਟ ਲਾਈਕ ਯੂ ਨੋ ਡਿਪੈਂਡ ਔਨ ਅ ਸਟ੍ਰੈਸਫੁਲ ਡੇ ਲਾਈਕ ਯੂ ਨੋ ਆਈ ਕੁਡ ਹੈਵ ਅ ਮੈਂਟਲ ਹੈਲਥ ਇਸ਼ੂ ਔਨ one day when I'm stressed out and the other day when I don't have any stress or I have lots of support system I'll be okay. So I think ਇਹ ਜਿਹੜਾ ਡਿਮਾਂਡ ਜਿਹੜੇ ਸਾਡੇ ਉੱਤੇ ਡਿਮਾਂਡਸ ਨੇ ਪਲੱਸ ਸਾਡੇ ਜਿਹੜੇ ਰਿਸੋਰਸਿਸ ਨੇ ਇਹਨਾਂ 'ਚ ਜਿਹੜਾ ਡਿਫਰੈਂਸ ਹੈਗਾ that determines how we deal with these kind of situations. I think ਜਿਵੇਂ ਆਪਾਂ ਇਹਦੇ ਬਾਰੇ ਗੱਲਬਾਤ ਕੀਤੀ ਸੀ ਕਿ especially social media ਦੇ ਨਾਲ ਜਿਹੜੇ social skills ਆ right ਕਿ you know ਟੈਕਨੋਲੋਜੀ ਦੇ ਨਾਲ ਤੁਸੀਂ ਕਾਫੀ ਕੁਝ ਸਿੱਖ ਸਕਦੇ ਹੋ ਹੁਣ ਜਿਵੇਂ ਡਿਫਰੈਂਟ ਐਪਸ ਹੈਗੀਆਂ ਲੋਕ ਡਾਊਨਲੋਡ ਕਰਨਾ ਚਾਹੁੰਦੇ ਆ ਦੀ ਨੌਲੇਜ ਵਧਾਉਣਾ ਚਾਹੁੰਦੇ ਆ ਗੇਮਸ ਨਾਲ ਵੀ ਹੁਣ ਹਾਈ ਯੂ ਨੋ ਸੈਂਸਰੀ ਐਕਟੀਵਿਟੀਜ਼ ਹੁੰਦੀਆਂ ਪਰ ਤੁਸੀਂ ਉਹ ਚੀਜ਼ ਨੋਰਮਲ ਸੋਸ਼ਲਾਈਜੇਸ਼ਨ ਸਕਿੱਲਸ ਨਾਲ ਕਿਵੇਂ ਬੈਲੈਂਸ ਕਰ ਸਕਦੇ ਹੋ ਤੁਹਾਡੇ ਕੋਈ ਟਿਪਸ ਹੈਗੇ ਆ ਪੇਰੈਂਟਸ ਲਈ ਜਿਹੜੇ ਉਹਨਾਂ ਦੇ you know especially ਜਵਾਕ ਹੁਣ ਗੇਮਿੰਗ ਬਹੁਤ ਇੰਜੋਏ ਕਰਦੇ ਆ ਕਿ ਕਿਹੜੀਆਂ ਚੀਜ਼ਾਂ ਦੇ ਸਕੇਜੂਲ ਦੇ ਵਿੱਚ ਉਹਨਾਂ ਨੂੰ ਇਨਕਰੇਜ ਕਰ ਸਕਦੇ ਆ ਕਰਨ ਲਈ ਕਿ ਉਹਨਾਂ ਦੀ ਹੈਲਥੀ ਡਿਵੈਲਪਮੈਂਟ ਹੋਵੇ I think like ਜਿਹੜਾ old fashioned way ਸੀਗਾ ਕਿ ਸਾਰੇ ਪਰਿਵਾਰ ਵਾਲੇ ਇੱਕ ਦਿਨ like ਇੱਕ ਸ਼ਾਮ ਨੂੰ ਜਾਂ ਇੱਕ ਮੀਲ ਜਾਂ ਦੋ ਮੀਲ ਇਕੱਠੇ ਖਾਂਦੇ ਹੁੰਦੇ ਸੀਗੇ ਜਾਂ ਵੀਕਐਂਡ ਤੇ ਇਸ ਟਾਈਮ ਇਕੱਠਾ ਬਿਤਾਉਂਦੇ ਹੁੰਦੇ ਸੀ ਉਹ I think that's been lost in the process. It's not just the children actually. पेरेंट्स से भी सेम हो गया है पेरेंट्स भी अपने फ़ोन में छाड़ते नहीं है लेकिन इट्स नॉट क्योंकि व्हाट्सएप आ गया है या सोशल मीडिया आ गई इंस्टाग्राम आ गया लाइक यू नो parents have lots of other things to do so I think what they need to do is they need to role model like you know so that they can put their phones away and kind of have a dedicated time ਜਦੋਂ ਸਾਰੀ ਫੈਮਿਲੀ ਇਕੱਠੀ ਬੈਠਦੀ ਹੈ ਕਿਉਂਕਿ ਜਿਹੜਾ ਬੱਚੇ ਜਿਹੜਾ ਅਸੀਂ ਕਹਿ ਰਹੇ ਹਾਂ ਉਹ ਨਹੀਂ ਸਿੱਖਦੇ ਬੱਚੇ ਜਿਹੜਾ ਅਸੀਂ ਕਰ ਰਹੇ ਹਾਂ ਉਹ ਸਿੱਖਦੇ ਨੇ ਰਾਈਟ ਸੋ they don't like you know if I say ਨਹੀਂ ਤੁਸੀਂ ਇਹ ਨਹੀਂ ਕਰਨਾ ਲੇਕਿਨ ਮੈਂ ਆਪਣਾ ਉਹੀ ਕਰੀ ਜਾ ਰਹੀ ਹਾਂ so they will say like you know if you are not doing why would I do it right so I think ਅਸੀਂ ਆਪਣੇ ਬੱਚਿਆਂ ਲਈ ਐਗਜ਼ਾਮਪਲ ਬਣਨਾ ਹੈਗਾ ਤਾਂ ਕਿ ਅਸੀਂ ਆਪਣੇ ਫੋਨ ਨੂੰ ਸਾਈਡ ਤੇ ਰੱਖੀਏ ਤੇ ਉਹ ਟਾਈਮ ਬੱਚਿਆਂ ਦੇ ਨਾਲ ਡੈਡੀਕੇਟਿਡ ਟਾਈਮ ਖਾਣਾ ਇਕੱਠੇ ਬਹਿ ਕੇ ਖਾਈਏ ਉਹਨਾਂ ਤੋਂ ਪੁੱਛੀਏ ਕਿ ਤੁਹਾਡਾ ਦਿਨ ਕਿੱਦਾਂ ਨਿਕਲਿਆ ਰਾਈਟ ਲੇਕਿਨ ਸ਼ਾਮ ਨੂੰ ਬੈਠ ਕੇ ਕਿ ਕਿੱਦਾਂ ਰਿਹਾ ਕਿਉਂਕਿ ਕਈ ਵਾਰ ਬੱਚੇ ਕਹਿੰਦੇ ਨੇ ਕਿ everything was fine or good I think we need to engage in some longer conversation ਅੱਛਾ good means ਕੀ ਹੋਇਆ ਇਹਦੀ ਕਲਾਸ 'ਚ ਕੀ ਹੋਇਆ ਕਿਹੜੇ ਤੁਹਾਡੇ ਕਿਹੜੇ ਦੋਸਤ ਨੇ ਕੀ ਕੀਤਾ ਕਿੱਦਾਂ ਡਿਸਕਸ਼ਨ ਹੋਇਆ ਕੀ ਲਰਨਿੰਗ ਹੋਈ ਤੁਹਾਡੀ ਮਤਲਬ discussion should be a little bit more robust or jada detail ch jana I think that would be a way to develop some of the social skills that are probably missing and I think as a family we need to nurture that again and I think that would be one way and plus jehda bachchiyan da jehda iPad da time hai ya computer da time hai onu limited karna like you know parents love their kids and sometimes they feel guilty कि ਅਸੀਂ ਪੂਰਾ ਦਿਨ ਘਰ ਨਹੀਂ ਹੁੰਦੇ ਤੇ ਸਾਨੂੰ ਇਹ ਕਰਨਾ ਚਾਹੀਦਾ ਹੈ I think they need to be firm because they're not friends they're parents right so they need to be firm and have a dedicated time you know 7 ਵਜੇ ਤੋਂ ਬਾਅਦ ਬਿਲਕੁਲ you're not allowed like you know at 9 o'clock ਛੋਟੇ ਬੱਚੇ you need to be in bed like so we need to set some limits for our kids because ਬੱਚੇ ਕੀ ਕਰਦੇ ਨੇ ਬੱਚੇ that's by nature actually that's just nature like you know, they will try to push all the limits and they will see how far can they go ਉਹ ਦੇਖਣਗੇ ਜੇ ਪੇਰੈਂਟਸ ਲਿਫ ਜਾਂਦੇ ਨੇ ਕਹਿੰਦੇ ਨੇ ਕਿ ਕੋਈ ਨਹੀਂ ਜਾਂ ਇਨਕਨਸਿਸਟੈਂਟ ਹੋ ਜਾਂਦੇ ਨੇ ਇੱਕ ਦਿਨ ਕਹਿੰਦੀ 7 ਵਜੇ ਤੋਂ ਬਾਅਦ ਨਹੀਂ ਤੁਸੀਂ ਕਰ ਸਕਦੇ ਦੂਜੇ ਦਿਨ ਕਿਹਾ ਚਲੋ ਕੋਈ ਨਹੀਂ 8 ਵਜੇ ਤੱਕ ਕਰ ਲਓ when parents inconsistent ਹੋ ਜਾਂਦੇ ਨੇ children are getting those messages so ਸਾਨੂੰ set limits firmness ਤੇ consistency ਰੱਖਣੀ ਪਏਗੀ just so that we are able to create the safe environment that kids need for their own growth and for their mental health so I think ਜਿਹੜਾ tip ਹੈਗਾ we need to create safety in conversations in our family as a family and we also need to create this connectedness by ਇਕੱਠੇ ਸਾਰੇ ਬਹਿ ਕੇ ਖਾਣਾ ਖਾਦਾ ਗੱਲਬਾਤ ਕੀਤੀ ਹਸਬੈਂਡ ਵਾਈਫ ਜਾਂ ਪੇਰੈਂਟਸ ਜਾਂ ਦਾਦਾ ਦਾਦੀ ਨਾਨਾ ਨਾਨੀ ਜੋ ਵੀ ਹੈਗੇ ਨੇ ਸਾਰਿਆਂ ਨੇ ਇੱਕ ਦੂਜੇ ਨਾਲ ਗੱਲ ਕੀਤੀ ਸੋ ਉਹਦੇ ਨਾਲ ਬੱਚਿਆਂ ਨੂੰ ਇਹ ਫੀਲਿੰਗ ਆਏਗੀ ਕਿ ਇਹ ਮੇਰਾ ਪਰਿਵਾਰ ਹੈ ਕਿ ਮੈਂ ਇਹਨਾਂ ਦੇ ਨਾਲ ਕਨੈਕਟ ਹੋ ਸਕਦਾ ਹਾਂ ਕਿਉਂਕਿ ਜਿਹੜਾ ਮੈਂਟਲ ਹੈਲਥ ਇਸ਼ੂ ਦਾ ਜਿਹੜਾ ਇੱਕ ਐਂਟੀਡੋਟ ਹੈਗਾ ਮੇਰਾ ਜਿਹੜਾ ਤੋੜ ਹੈਗਾ ਉਹ ਹੈਗਾ ਕਨੈਕਸ਼ਨ ਸਪੋਰਟ ਜੇ ਮੈਨੂੰ ਸਪੋਰਟ ਮਿਲ ਜਾਂਦਾ ਆਪਣੀ ਫੈਮਿਲੀ 'ਚ ਜੇ ਮੈਨੂੰ ਸੇਫਟੀ ਮਿਲ ਜਾਂਦੀ ਹੈ ਸੋ ਆਈ ਵਿਲ ਹੈਵ ਲੈਸ ਚਾਂਸਿਸ ਆਫ I will still have a chance of dealing with mental health issues but I'll have some support system or resources to go to. I think family time काफ़ी important हैगा या like मेरे household ਦੇ ਵਿੱਚ ਮੇਰੇ dad I know weekends on Sundays ਅਸੀਂ always you know weekend ਤੇ meals ਇਕੱਠਿਆਂ ਨੇ ਖਾਣੀ growing up Sunday ਵਾਲਾ ਦਿਨ ਸਾਡਾ ਗੁਰਦੁਆਰਾ ਵਾਲਾ ਦਿਨ ਹੁੰਦਾ ਸੀ ਆਪਾਂ ਸਾਰਿਆਂ ਨੇ ਇਕੱਠਿਆਂ ਨੇ ਜਾਣਾ so I think that's a very valuable tip right and I think you know simple rule ਕਿ no phones at the table no devices at the table plus other TV ਬੰਦ ਕਰੋ ਜਦੋਂ meals ਖਾ ਰਹੇ ਹੋ
ਇਕੱਠੇ ਹੋ ਕੇ ਐਕਚੁਅਲੀ ਪ੍ਰੈਜ਼ੈਂਟ ਹੋ ਅਦਰ ਟਿਪ ਮੈਂ ਸ਼ੇਅਰ ਕਰਨਾ ਚਾਹੁੰਦੀ ਹਾਂ ਮੇਰੇ ਫੈਮਿਲੀ ਮੈਂਬਰ ਨੇ ਦੱਸਿਆ ਸੀ ਤੁਸੀਂ ਆਈ ਥਿੰਕ ਆਈ ਡੋਨਟ ਨੋ ਸਰਟਨ ਇੰਟਰਨੈਟ ਪ੍ਰੋਵਾਈਡਰਸ ਦੇ ਨਾਲ ਥਰੂ ਐਨ ਐਪ ਤੁਸੀਂ ਟਾਈਮ ਆਊਟ ਕਰ ਸਕਦੇ ਹੋ ਆਦੇ ਵਾਈਫਾਈ ਨੂੰ ਸੋ ਕਈ ਸੋ ਆਈ ਥਿੰਕ ਸਮ ਕਿਡਸ ਆਰ ਗੋਇੰ ਟੂ ਬੀ ਵੈਰੀ ਅਪਸੈਟ ਕਿ ਮੈਂ ਅੱਜ ਇਹ ਟਿਪ ਸ਼ੇਅਰ ਕੀਤੀ ਪਰ ਉਹ ਉਹਨਾਂ ਨੇ ਐਕਚੁਅਲੀ ਪ੍ਰੈਕਟਿਸ ਕਰ ਰਹੇ ਸੀ ਕਿ ਯੂ ਨੋ ਵੀਕਐਂਡਸ ਦੇ ਵਿੱਚ ਮੇਬੀ ਬਿਟਵੀਨ ਲਾਈਕ ਆਫਟਰਨੂਨ ਟਾਈਮ 12 to 2 the Wi-Fi is not connected to any device and then you know ਸਾਨੂੰ ਮਜਬੂਰ ਹੋ ਕੇ ਉਹਦੇ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨਾ ਪੈਂਦਾ ਪਰ ਉਹਦੇ ਨਾਲ ਬਹੁਤ ਵੈਲਿਊ ਵਾਲੀ ਗੱਲ ਆ ਤੁਸੀਂ ਇੱਕ ਦੂਜੇ ਦੇ ਨਾਲ ਟਾਈਮ ਸਪੈਂਡ ਕਰਦੇ ਹੋ ਬਾਕੀ ਪੇਰੈਂਟਸ ਤੁਸੀਂ ਨੋਟਿਸ ਕਰ ਸਕਦੇ ਹੋ ਕਿ ਤੁਹਾਡੇ ਫੈਮਿਲੀ ਮੈਂਬਰ ਦੇ ਵਿੱਚ ਕੋਈ ਚੇਂਜ ਹੈਗੀ ਆ ਬਿਕਾਜ਼ ਜੇ ਤੁਸੀਂ ਆਦੀ ਡਿਵਾਈਸ ਥੱਲੇ ਨਹੀਂ ਰੱਖੋਗੇ ਜਾਂ ਫੁੱਲੀ ਅਟੈਂਟਿਵ ਨਹੀਂ ਹੋਵੋਗੇ ਸਾਨੂੰ ਕਿਵੇਂ ਪਤਾ ਲੱਗੂਗਾ we miss half the world because ਆਪਾਂ you know looking down at our phones absolutely so I think like you know these are all very important tips right like you know ਅਸੀਂ and ਦੂਜਾ ਤੁਸੀਂ ਇੱਕ ਹੋਰ ਜਿੱਦਾਂ ਤੁਸੀਂ ਜਦੋਂ ਗਰੋ ਕਰ ਰਹੇ ਸੀਗੇ ਤੁਸੀਂ ਗੁਰਦੁਆਰੇ ਜਾਂਦੇ ਸੀ and I think that's another thing because ਅਸੀਂ as a whole human being I think we need to have another spirituality is another dimension I like you know ਲੋਕੀ ਗੁਰਦੁਆਰੇ ਜਾਣ ਲੋਕੀ ਮੰਦਿਰ ਜਾਣ ਜੋ ਵੀ ਜਾਣ like you know ਜੋ ਵੀ ਬਿਲੀਵ ਕਰਦੇ ਨੇ ਲੋਕੀ but spiritual dimension is so important for the human growth and development ਕਿ like that grounds us like ਸਾਨੂੰ ਜਿੱਦਾਂ ਦਰਖਤ ਜੜ ਫੜਦਾ ਹੈ ਸਾਡੀ ਵੀ ਉਹਦੇ ਨਾਲ ਥੋੜੀ ਜੀ because we believe in something that is you know above all of us right like you know ਅਸੀਂ ਕਹਿੰਦੇ ਆ ਜਿਹੜੀ ਚੀਜ਼ ਅਸੀਂ ਨਹੀਂ ਕਰ ਸਕਦੇ ਅਸੀਂ ਬਾਬੇ ਤੇ ਛੱਡ ਦਿੰਦੇ ਆ ਕਿ ਚਲੋ you know somebody else is taking care because we cannot control and sometimes that is also one of the strategy to cope with things that happen in our life and we say well it was supposed to be or it was meant to be and we let go and letting go is one of the way to deal with disappointments you know discouragements and failures at time and I think failures fears are such great motivators fear is a motivator right you know in a bad way of course but it's a motivator but that can also have a huge impact on our mental health right so I think matlab jehdi grounding ਹੈਗੀ spirituality ਭਾਵੇਂ religion ਚ ਲੱਭਣ ਜਾਂ spirituality ਚ ਲੱਭਣ ਜਿਹਦੇ ਚ ਵੀ ਅਸੀਂ ਕੋਈ ਵੀ ਲੱਭਣਾ ਚਾਹੁੰਦੇ ਹਾਂ I think we need to teach our children that kind of a thing Yeah, and research ਦੇ ਵਿੱਚ ਵੀ ਬਹੁਤ you know literature ਹੈਗਾ ਕਿ spirituality and mental health ਜਦ ਇਕੱਠੀ ਹੁੰਦੀ ਆ ਬਹੁਤ benefits ਹੁੰਦੇ ਆ because ਜਿੱਦਾਂ ਮਨੀਤ ਨੇ ਪਹਿਲਾਂ ਕਿਹਾ ਜਿੱਦਾਂ ਸਾਡੀ mental health and physical health connected ਆ so mind body soul ਜਿਹੜਾ spirituality ਹੈਗੀ ਆ ਉਹ ਵੀ ਬਹੁਤ ਜ਼ਰੂਰੀ ਹੈਗੀ ਆ and in this day and age ਜਿਹੜਾ religion and spirituality ਆ ਉਹ ਅਸੀਂ ਥੋੜਾ ਪਿੱਛੇ ਭੁੱਲ ਗਏ ਆ but recently it's also coming back and ਜਿਹੜੀ mindfulness ਅਸੀਂ ਗੱਲ ਕਰਦੇ ਆ yoga so it is starting to make a comeback as well absolutely I think ਹੁਣ ਜਿੱਦਾਂ ਜਿਹੜੀ ਨਵੀਂ modalities ਜਾਂ techniques ਹੈਗੇ ਨੇ therapy ਦੀਆਂ ਉਹਦੇ 'ਚ mindfulness based cognitive behavioral therapy has very high place and there has been evidence ਕਿ ਇਹ ਬਹੁਤ effective ਹੁੰਦੀ ਹੈ and mindfulness basically ਜਿੱਦਾਂ ਤੁਸੀਂ ਕਿਹਾ ਕਿ mindfulness is about ਅਸੀਂ ਇਹ ਨਹੀਂ ਕਿ ਅਸੀਂ ਆਪਣੇ ਥਾਟਸ ਨੂੰ ਕੰਟਰੋਲ ਕਰ ਰਹੇ ਹਾਂ ਮਾਈਂਡਫੁਲਨੈਸ ਹੈਗਾ ਕਿ ਅਸੀਂ ਆਟੋ ਪਾਇਲਟ ਤੇ ਨਹੀਂ ਚੱਲ ਰਹੇ ਅਸੀਂ ਹਮੇਸ਼ਾ ਅਵੇਅਰ ਹੈਗੇ ਅਸੀਂ ਇਨ ਦ ਪ੍ਰੈਜ਼ੈਂਟ ਮੋਮੈਂਟ ਹੈਗੇ ਅਸੀਂ ਜਾਂ ਤੇ ਫਿਊਚਰ ਦੇ ਬਾਰੇ ਚਿੰਤਾ ਨਹੀਂ ਕਰ ਰਹੇ ਜਾਂ ਪਿੱਛੇ ਜਿਹੜਾ ਨਿਕਲ ਗਿਆ ਪਾਸਟ ਦੇ ਬਾਰੇ ਰਿਗਰੈਟਸ ਨਹੀਂ ਕਰ ਰਹੇ ਮਤਲਬ ਦੋਨੋਂ ਹੀ ਅਪਸੈਟਿੰਗ ਨੇ ਕਿਉਂਕਿ ਅਸੀਂ ਕਦੇ ਵੀ ਪ੍ਰੈਜ਼ੈਂਟ ਮੋਮੈਂਟ ਤੇ ਨਹੀਂ ਹੈਗੇ ਜਿਹੜਾ ਅਸੀਂ ਪ੍ਰੈਜ਼ੈਂਟ ਮੋਮੈਂਟ ਨੂੰ ਅਸੀਂ ਉਹਨੂੰ ਪਾਸਟ ਕਰੇ ਜਾ ਰਹੇ ਹਾਂ ਕਿਉਂਕਿ ਵੀ ਆਰ ਨਾਟ ਇਨ ਦ ਪ੍ਰੈਜ਼ੈਂਟ ਮੋਮੈਂਟ ਐਂਡ ਦੈਨ ਵੀ ਆਰ ਰਿਗਰੈਟਿੰਗ ਦੈਟ ਮੋਮੈਂਟ ਸੋ ਆਈ ਥਿੰਕ ਜਿਹੜਾ ਮਾਈਂਡਫੁਲਨੈਸ ਬੇਸਡ ਥੈਰੇਪੀ ਜਾਂ ਕੋਈ ਵੀ ਮੋਡੈਲਿਟੀ ਹੈਗੀ ਹੈ ਉਹ ਇਫੈਕਟਿਵ ਇਸ ਲਈ ਹੈਗੀ ਕਿਉਂਕਿ ਅਸੀਂ ਉਸ ਮੋਮੈਂਟ ਨੂੰ ਇੰਜੋਏ ਕਰ ਸਕਦੇ ਹਾਂ ਜਿਹੜਾ ਹੁਣ ਟਾਈਮ ਹੈ ਉਹੀ ਟਾਈਮ ਹੈਗਾ ਮੇਰੇ ਕੋਲ ਜਿਹੜਾ ਨਿਕਲ ਗਿਆ ਉਹਦੇ ਬਾਰੇ ਮੈਂ ਕੁਝ ਕਰ ਨਹੀਂ ਸਕਦੀ ਜਿਹੜਾ ਅੱਗੇ ਆਣਾ ਹੈ ਉਹਦੇ ਬਾਰੇ 'ਚ ਮੈਨੂੰ ਕੋਈ ਕੰਟਰੋਲ ਨਹੀਂ ਹੈਗਾ ਸੋ ਵਾਟ ਆਈ ਨੀਡ ਟੂ ਡੂ ਇਜ਼ ਆਈ ਨੀਡ ਟੂ ਬੀ ਇਨ ਦ ਪ੍ਰੈਜ਼ੈਂਟ ਮੋਮੈਂਟ ਐਂਡ ਐਕਚੁਅਲੀ ਦੈਟ ਕੈਨ ਬੀ very like you know people can let go because people can let go and people can enjoy the moment ਕਿਉਂਕਿ ਅਸੀਂ ਸਾਰੇ ਜਣੇ ਲੇਕਿਨ ਅਸੀਂ ਫਿਕਰ ਕਰਦੇ ਹਾਂ ਉਹ ਮੈਂ ਇਹ ਨਹੀਂ ਕੀਤਾ ਤੇ ਬੱਚੇ ਵੀ ਸਿੱਖ ਜਾਂਦੇ ਨੇ ਲੇਕਿਨ ਐਜ਼ ਆਈ ਸੈਡ ਲੇਕਿਨ ਬੱਚੇ ਕਦੇ ਕਹਿਣ ਨਾਲ ਨਹੀਂ ਸਿੱਖਦੇ ਬੱਚੇ ਦੇਖਣ ਨਾਲ ਸਿੱਖਦੇ ਨੇ ਬੱਚੇ ਸਾਡੇ ਅਸੀਂ ਜਿਹੜੇ ਕਰਨੇ ਆ ਉਹਦੇ ਨਾਲ ਸਿੱਖਦੇ ਨੇ ਜ਼ਿਆਦਾ ਸੋ ਇਫ ਆਈ ਐਮ ਵਰੀਡ ਅਬਾਊਟ ਕਿ ਇਹ ਹੋਇਆ ਆਈ ਹੈਵ ਸੋ ਮੈਨੀ ਰਿਗਰੈਟਸ ਅਬਾਊਟ ਦ ਪਾਸਟ ਐਂਡ ਆਈ ਐਮ ਕੌਨਸਟੈਂਟਲੀ ਵਰੀਡ ਅਬਾਊਟ ਦ ਫਿਊਚਰ ਇਹ ਹੋ ਜਾਏਗਾ then we are not teaching our kids some important strategies or giving them tools to deal with lots of things that they'll confront in their own life.
ਐਂਡ ਜਿਹੜੀ ਮਾਈਂਡਫੁਲਨੈਸ ਬਾਰੇ ਤੁਸੀਂ ਗੱਲਬਾਤ ਕੀਤੀ ਆ ਇਹ ਵੀ ਐਕਟੀਵਿਟੀ ਹੋ ਸਕਦੀ ਹੈ ਜਿਹੜੀ ਤੁਸੀਂ ਇਕੱਠੇ ਫੈਮਿਲੀ ਦੇ ਨਾਲ ਕਰ ਸਕਦੇ ਆ ਹੈ ਨਾ ਈਵਨ ਸਿੰਪਲੀ ਜਿੱਦਾਂ ਫੈਮਿਲੀ ਇਕੱਠੀ ਹੋ ਕੇ ਰੋਟੀ ਖਾਣ ਤੋਂ ਬਾਅਦ ਸੈਰ ਲਈ ਗਈ ਰਾਈਟ ਦੈਟਸ ਐਨ ਐਕਟੀਵਿਟੀ ਦੈਟ ਤੁਸੀਂ ਇਕੱਠੇ ਕਰ ਸਕਦੇ ਆ ਇੰਨੀ ਇਟਸ ਨਾਟ ਦੈਟ ਡਿਫਿਕਲਟ ਔਰ ਈਵਨ ਜਿੱਦਾਂ ਬੱਚਿਆਂ ਨੂੰ ਮਾਈਂਡਫੁਲਨੈਸ ਵੀ ਸਿਖਾ ਸਕਦੇ ਆ ਕਿ ਓਕੇ ਅਸੀਂ ਸਾਰੇ ਨੇ ਇੱਥੇ ਬੈਠ ਕੇ ਜਿੱਦਾਂ ਤੁਸੀਂ ਕਹਿੰਦੇ ਸੀ ਰੋਟੀ ਖਾਂਦੇ ਆ there's something called mindful eating है ना ਅਸੀਂ TV नहीं देखना no devices okay taste करना कि okay मैं की खा रही हूँ how am I feeling is it crunchy like actually food ते attention देनी है कि मेरे अंदर की जा रहा है गाया so little activities like that absolutely ਤੇ ਕਈ ਵਾਰ ਇਦਾਂ ਹੁੰਦਾ ਕਿ ਜਦੋਂ ਲੋਕੀ ਸਾਰੇ ਪਰਿਵਾਰ ਡਾਈਨਿੰਗ ਟੇਬਲ ਤੇ ਬੈਠਾ ਹੋਇਆ ਹੈ ਤੇ ਜਿਹਦੀ ਰਿਸਪੌਂਸਿਬਿਲਿਟੀ ਜਾਂ ਤੇ ਡਿਸ਼ ਵਾਸ਼ਰ ਲੋਡ ਕਰਨਾ ਹੈ ਜਾਂ ਭਾਂਡੇ ਮਾਂਜਣੇ ਨੇ ਲਾਈਕ ਸਾਰੀ ਮਦਰਸ ਯੂਜੂਅਲੀ ਫੈਮਿਲੀ ਦੀ ਉਹ ਉਸ ਗੱਲ ਦੀ ਚਿੰਤਾ ਕਰਦੇ ਨੇ ਮੈਂ ਫਟਾਫਟ ਜਾ ਕੇ ਡਿਸ਼ਿਸ ਕਰ ਲਵਾਂ ਕਿਉਂਕਿ ਮੇਰਾ ਕੰਮ ਹੈਗਾ ਸੋ ਈਵਨ ਮਦਰਸ ਨੂੰ ਉਸ ਟਾਈਮ ਤੇ ਜਸਟ ਫਿਕਰ ਨਹੀਂ ਕਰਨੀ ਅਸੀਂ ਬਸ ਖਾਣਾ ਬੈਠ ਕੇ ਖਾ ਰਹੇ ਹਾਂ ਅਸੀਂ ਇੰਜੋਏ ਕਰ ਰਹੇ ਐਵਰੀ ਬਾਈਟ ਆਈ ਐਮ ਫੀਲਿੰਗ ਕਿ ਕਿੱਦਾਂ ਸਵਾਦ ਬਣਿਆ ਕਿਉਂਕਿ ਮਦਰ ਨੇ ਕਿੰਨੀ ਮਿਹਨਤ ਕਰਕੇ ਖਾਣਾ ਬਣਾਇਆ ਸੋ ਵਾਈ not eat mindfully because that's also giving them the tool कि mindfulness की है लेकिन इस moment च मैनू इस चीज़ का स्वाद है इन्नी स्वाद लगी दाल किद्दां लगी सब्जी किद्दां लगी दही किद्दां लगे राइट ये सलाद किद्दां है या रोटियां किद्दां लगी पूड़ियां किद्दां लगी जिद्दां भी है सो आई थिंक दैट गिव्स एवरीवन ਜਿਹੜਾ ਮੂਮੈਂਟ ਦਿੰਦਾ ਕਿ ਅਸੀਂ ਹੁਣ ਇਸ ਮੂਮੈਂਟ 'ਚ ਹੈਗੇ ਅਸੀਂ ਇਹ ਕੰਮ ਕਰ ਰਹੇ ਹਾਂ ਤੇ ਅਸੀਂ ਇਹ ਇੰਜੋਏ ਕਰਨਾ ਹੈਗਾ because ਅਸੀਂ ਕਦੇ ਲਾਈਕ even with us like ਕੰਮ ਤੇ ਲਾਈਕ ਸਾਡੀ ਜੌਬ ਥੋੜੀ ਡਿਫਰੈਂਟ ਹੈਗੀ ਆ ਅਸੀਂ ਡਰਾਈਵ ਬਹੁਤ ਕਰਦੇ ਸੀਗੇ ਬਟ ਕਦੇ ਗੱਡੀ 'ਚ ਬੈਠ ਕੇ ਖਾਣਾ because okay ਹੁਣ ਅਗਲੀ ਅਪਾਇੰਟਮੈਂਟ ਆ ਰਾਈਟ ਸੋ ਅਸੀਂ ਐਕਚੁਅਲੀ ਇੰਜੋਏ ਨਹੀਂ ਕਰਦੇ ਕਮਿਊਨਿਟੀ ਨਰਸਿੰਗ ਅਸੀਂ ਇੰਜੋਏ ਨਹੀਂ ਕਰਦੇ ਅਸੀਂ ਕੀ ਖਾ ਰਹੇ ਹਾਂ ਐਂਡ ਈਵਨ ਦੋ ਅਸੀਂ ਖਾ ਰਹੇ ਹਾਂ ਸਾਡਾ ਮਾਈਂਡ ਕਿਤੇ ਹੋਰ ਹੈਗਾ ਆ ਰਾਈਟ ਸੋ ਐਂਡ ਜਿੱਦਾਂ ਤੁਸੀਂ ਕਿਹਾ ਲਾਈਕ ਮਦਰ ਨੂੰ ਚਿੰਤਾ ਹੈਗੀ ਕਿ ਭਾਂਡੇ ਧੋਣੇ ਵਗੈਰਾ ਵਗੈਰਾ ਈਵਨ ਜੇ ਤੁਸੀਂ ਫੈਮਿਲੀ ਨੂੰ ਇਸ ਐਕਟੀਵਿਟੀ ਦੇ ਵਿੱਚ ਇਨਵੋਲਵ ਕਰ ਸਕਦੇ ਆ ਹੈ ਨਾ and I know every family is different but sometimes ਸਾਡੇ culture ਦੇ ਵਿੱਚ the men don't always do as much every family is different though but ਜੇ ਅਸੀਂ ਇੱਦਾਂ ਦਾ culture ਬਣਾ ਲਈਏ ਕਿ ਬੱਚਿਆਂ ਨੂੰ ਵੀ include ਕਰੀਏ ਕਿ okay ਹੁਣ ਅਸੀਂ ਭਾਂਡੇ ਇੱਥੇ ਰੱਖਣੇ ਆ what not so ਜੋ ਵੀ ਤੁਹਾਡੀ daily activities ਹੈਗੀਆਂ ਆ you can include the children in them absolutely right so ਜੇ ਬੱਚਿਆਂ ਨੂੰ next day ਦਾ ਖਾਣਾ ਲੰਚ ਪੈਕ ਕਰਨਾ ਸਾਰਿਆਂ ਦੇ ਪਰਿਵਾਰ ਦੇ ਜਿੰਨੇ ਕੰਮ ਤੇ ਜਾਣਾ ਬੱਚੇ ਆਪਣੇ ਹੈਲਪ ਕਰਨ ਪੇਰੈਂਟਸ ਦੀ ਆਪਣਾ ਲੰਚ ਪੈਕ so they become more involved and they have more stake and I think that really is a very important ਜਿਹੜੀ ਚੀਜ਼ ਹੈਗੀ ਜਿਹੜੀ ਕਿ ਬੱਚਿਆਂ ਦੀ ਮੈਂਟਲ ਹੈਲਥ ਓਵਰਆਲ ਸੈਂਸ ਆਫ ਬਿਲੋਂਗਿੰਗ ਲਾਈਕ ਕਿਉਂਕਿ ਜੇ ਬੱਚਾ ਆਪਣੇ ਆਉਂਦਾ ਹੈ ਕੰਪਿਊਟਰ ਤੇ ਬਹਿ ਜਾਂਦਾ ਹੈ ਪੂਰਾ ਉਹਦਾ ਸ਼ਾਮ ਨਿਕਲ ਜਾਂਦੀ ਹੈ ਫਿਰ ਹੋਮਵਰਕ ਕਰਦਾ ਹੈ ਦੈਨ ਸੌਂ ਜਾਂਦਾ ਫਿਰ ਸਕੂਲੇ ਚਲ ਜਾਂਦਾ ਹੈ ਦੈਨ ਦੇਰ ਇਜ਼ ਅ ਬਿਟ ਆਫ ਡਿਸਕਨੈਕਸ਼ਨ ਦੈਟਸ ਹੈਪਨਿੰਗ ਐਂਡ ਡਿਸਟੈਂਸਿੰਗ ਦੈਟਸ ਹੈਪਨਿੰਗ ਜਿਹੜੀ ਸੈਂਸ ਆਫ ਬਿਲੋਂਗਿੰਗ ਹੈਗੀ ਹੈ ਜਿਹੜਾ ਕਿ ਮੈਂ ਇਸ ਪਰਿਵਾਰ 'ਚ ਬਿਲੋਂਗ ਕਰਨਾ ਮੇਰਾ ਇਹਦੇ ਨਾਲ ਕਨੈਕਸ਼ਨ ਹੈਗਾ ਜਿਹੜਾ ਮੋਹ ਪਿਆਰ ਕਨੈਕਸ਼ਨ ਹੈਗਾ ਉਹ ਬਹੁਤ ਜ਼ਰੂਰੀ ਹੈ ਮੈਂਟਲ ਹੈਲਥ ਲਈ ਮੈਂ ਐਡ ਕਰਨਾ ਸੀ ਇਹਦੇ ਨਾਲ ਆਪਾਂ ਕਈ ਵਾਰ ਕਨਵੀਨੀਅੰਸ ਦਾ ਸੋਚਦੇ ਹਾਂ ਰਾਈਟ ਬਿਕਾਜ਼ ਜੇ ਆਪਾਂ ਬੱਚੇ ਨੂੰ ਲਾਈਕ ਸਿਖਾਉਣਾ ਟਾਈਮ ਲੱਗਦਾ ਰਾਈਟ ਆਪਾਂ ਨੂੰ ਹੁੰਦਾ ਕਿ ਨਹੀਂ ਮੈਂ ਫਟਾਫਟ ਕਰਕੇ ਲਾਈਕ ਤੁਸੀਂ ਆਦਾ ਸ਼ੋਅ ਦੇਖੋ ਜ਼ਿਆਦਾ ਹੋਮਵਰਕ ਕਰੋ ਪਰ ਆਪਾਂ ਲੌਂਗ ਟਰਮ ਬੈਨੀਫਿਟ ਸੋਚੀਏ ਇਸ ਚੀਜ਼ ਦਾ ਪਹਿਲਾਂ ਐਨੀਥਿੰਗ ਆਪਾਂ ਹੁਣ ਜਿਵੇਂ ਚਿਲਡਰਨਸ ਵੈਲ ਬੀਇੰਗ ਲਈ ਉਹਨਾਂ ਦੀ ਡਿਵੈਲਪਮੈਂਟ ਹੋ ਰਹੀ ਆ ਆਪਾਂ ਨੂੰ ਪਹਿਲਾਂ ਟਾਈਮ ਲਾ ਕੇ ਉਹਨਾਂ ਨੂੰ ਨਰਚਰ ਕਰਨਾ ਉਹਨਾਂ ਦਾ ਕੌਨਫੀਡੈਂਸ ਬਿਲਡ ਕਰਨਾ ਉਹਨਾਂ ਨੂੰ ਸੈਂਸ ਆਫ ਬਿਲੋਂਗਿੰਗ ਦੇਣੀ ਤੇ ਉਸ ਚੀਜ਼ ਲਈ ਟਾਈਮ ਬਣ ਜਾਂਦਾ ਪਰ ਜਿਹੜੀ foundation ਹੁੰਦੀ ਆ ਉਹਨਾਂ ਦੀ strong ਹੁੰਦੀ ਆ so I think that it's very hard ਸਾਰਿਆਂ ਦੇ family circumstances different ਹੁੰਦੇ ਆ ਪਰ ਤੁਸੀਂ ਕਈ ਦਿਨ maybe rush ਚ ਹੁੰਦੇ ਹੋ ਤੁਸੀਂ ਉਹ time ਨਹੀਂ spend ਹੁੰਦਾ ਜਾਂ family circumstances ਪਰ weekend ਤੇ ਉਹ time ਕੱਢੋ meal prepping and ਉਹਨਾਂ ਨੂੰ empower ਕਰੋ ਕਿ ਤੁਸੀਂ ਆਪਦੇ ਆਪ ਨੂੰ take care ਕਰ ਸਕਦੇ ਹੋ ਤੇ ਉਹਦੇ ਨਾਲ ਉਹ more ਚੀਜ਼ਾਂ ਤੁਹਾਡੇ ਨਾਲ share ਵੀ ਕਰਨਗੇ ਇਸੇ ਲਾਈਨ 'ਤੇ ਲਾਈਕ ਜਿਹੜੀ ਇੱਕ ਹੋਰ ਚੀਜ਼ ਹੈਗੀ ਕਿ ਜਦੋਂ ਅਸੀਂ ਬੱਚਿਆਂ ਦੀ ਪਰਵਰਿਸ਼ ਕਰਨੇ ਆ ਉਹਨਾਂ ਦੀ ਮੈਂਟਲ ਹੈਲਥ ਦੀ ਇੱਕ ਹੋਰ ਚੀਜ਼ ਹੈ ਕਿ ਜਿਹੜੀ ਲਾਈਫ ਸਕਿੱਲਸ ਦਿੰਦੇ ਆ ਕਿੱਦਾਂ ਅਸੀਂ ਡਿਸੀਜਨ ਕਰਨੇ ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਸਾਡੀ ਉਹ ਮਤਲਬ ਅਸੀਂ ਉਹਨੂੰ ਓਨ ਨਹੀਂ ਕਰਦੇ ਬੱਚਿਆਂ ਨੂੰ ਰਾਈਟ ਲਾਈਕ ਵੀ ਨੀਡ ਟੂ ਟੀਚ ਦੈਮ ਕਿ ਉਹ ਕਿੱਦਾਂ ਗਲਤ ਸਹੀ ਡਿਸੀਜਨ ਕਰਨ ਤੇ ਜਿੱਦਾਂ ਖਾਣੇ ਦੀ ਪ੍ਰੈਪਰੇਸ਼ਨ ਛੋਟੇ ਮੋਟੇ ਡਿਸੀਜਨ ਈਵਨ ਜਿਹੜੇ ਉਹਨਾਂ ਦੇ ਪਾਕਟ ਮਨੀ ਦੇਣੇ ਆ ਅਸੀਂ ਕਿੱਦਾਂ ਸਪੈਂਡ ਕਰਨੇ ਵੀ ਨੀਡ ਟੂ ਸਟਾਰਟ ਟੀਚਿੰਗ ਦੈਮ ਐਟ ਅ ਵੈਰੀ अर्ਲੀ ਏਜ ਸੋ ਦੈਟ ਵੀ ਡੋਂਟ ਫੀਲ ਕਿ ਜਦੋਂ ਬੜੇ ਹੋਣਗੇ ਅਚਾਨਕ ਉਹ ਸਭ ਚੀਜ਼ਾਂ ਸਹੀ ਕਰਨਗੇ if we do that at a very young age then they'll start making while we are still supervising them so I think that's really good because ਕਈ ਵਾਰ ਬੱਚੇ ਬੜੇ ਹੁੰਦੇ ਨੇ ਜਦੋਂ ਯੂਥ ਹੁੰਦੇ ਨੇ ਯੂਨੀਵਰਸਿਟੀ ਜਾਂਦੇ ਨੇ ਫਿਰ then parents start struggling ਉਹ ਪਤਾ ਨਹੀਂ ਮੇਰੇ ਬੱਚੇ ਨੇ ਸਹੀ ਡਿਸੀਜਨ
करना है उत्थे किदां दे बच्चे होणगे किदां दी एनवायरनमेंट होएगा ਉਹਦਾ ਕੀ ਅਸਰ ਹੋਏਗਾ ਮੇਰੇ ਬੱਚੇ ਤੇ ਬਟ ਇਫ ਯੂ ਆਰ ਰੀਅਰਿੰਗ ਆਰ ਕਿਡਸ ਅਸੀਂ ਉਹਨਾਂ ਦੀ ਪਰਵਰਿਸ਼ ਇੱਦਾਂ ਕਰ ਰਹੇ ਹਾਂ ਕਿ ਅਸੀਂ ਉਹਨਾਂ ਨੂੰ ਡਿਸੀਜਨ ਮੇਕਿੰਗ ਦੇ ਰੋਲਸ ਦੇ ਰਹੇ ਹਾਂ ਉਹ ਆਪਣੇ ਡਿਸੀਜਨਸ ਕਰ ਰਹੇ ਨੇ ਛੋਟੇ ਮੋਟੇ ਤੇ ਅਸੀਂ ਉਹਨਾਂ ਨੂੰ ਸੁਪਰਵਾਈਜ਼ ਕਰ ਰਹੇ ਦੈਨ ਵੀ ਵਿਲ ਫੀਲ ਕੌਨਫੀਡੈਂਟ ਐਜ਼ ਪੇਰੈਂਟਸ ਐਂਡ ਦੇ ਵਿਲ ਫੀਲ ਕੌਨਫੀਡੈਂਟ ਐਜ਼ ਦੇ ਆਰ ਵੈਂਚਰਿੰਗ ਇਨਟੂ ਲਾਈਫ ਐਂਡ ਯੂ ਨੋ ਪ੍ਰੀਪੇਅਰਿੰਗ ਫॉर ਲਾਈਫ ਐਂਡ I think that's really very good for their own mental health because they feel and they become confident about because like you know ਅਸੀਂ ਜਦੋਂ when we go into social circles our social context is equally relevant in our mental health. If I feel that I'm misfit मैं you know बाकी सारे तो बच्चे confident ने लेकिन somehow I feel less about something whether it's because I've never made a decision I've lived in a very sheltered environment that can also play into our own mental health right so Yeah, मैं उसी बारे सोच रही सी जिद्दां helicopter parenting, you know, like ਅਸੀਂ ਸਭ ਕੁਝ ਬੱਚਿਆਂ ਲਈ ਕਰਦੇ ਹੈਗੇ ਆ ਉਹਨਾਂ ਨੂੰ ਆਪਣੀਆਂ ਮਿਸਟੇਕਸ ਨਹੀਂ ਕਰਨ ਦਿੰਦੇ ਔਰ ਸਮਟਾਈਮਸ ਜਿੱਦਾਂ ਤੁਸੀਂ ਪਹਿਲਾਂ ਮੈਂਸ਼ਨ ਕੀਤਾ ਸੀਗਾ ਕਿ ਪੇਰੈਂਟਸ ਬੱਚਿਆਂ ਦੇ ਫਰੈਂਡਸ ਨਹੀਂ ਹੈਗੇ because ਸਮਟਾਈਮਸ ਇੱਕ ਪੈਰੈਂਟਿੰਗ ਸਟਾਈਲ ਵੀ ਹੁੰਦਾ ਇਟਸ ਵੈਰੀ ਫਰੈਂਡਲੀ you know no boundaries so ਇੱਕ ਮੀਡੀਅਮ ਹੈਗਾ ਜਿਹੜਾ you know ਪੇਰੈਂਟਸ ਨੂੰ ਫਿਗਰ ਆਊਟ ਕਰਨਾ ਪੈਣਾ ਆ ਐਂਡ ਸਾਰੇ ਪੇਰੈਂਟਸ ਦੀ ਜਰਨੀ you know ਡਿਫਰੈਂਟ ਹੁੰਦੀ ਆ but it's just figuring that out and ਸਾਰੇ kids different ਹੁੰਦੇ ਆ I think ਇਹ ਵੀ important ਹੈਗਾ parents ਨੂੰ recognize ਕਰਨਾ ਕਿ you know ਤੁਹਾਡੇ ਇੱਕ ਬੱਚਾ ਦੂਜੇ ਬੱਚੇ ਉਹ identical ਨਹੀਂ ਹੈਗੇ right ਉਹਨਾਂ ਦੇ ਨਾਲ ਉਹ ਜਿਹੜੇ like expectations ਇੱਕ ਬੱਚੇ ਤੋਂ ਤੁਸੀਂ ਦੂਜੇ ਬੱਚੇ ਤੋਂ same expectations to some degree ਨਹੀਂ ਹੋ ਸਕਦੇ ਸਾਰੇ individual ਹੈਗੇ ਆ and I think ਜਿਹੜਾ ਹੁਣ ਆਪਾਂ most recent discussion ਕੀਤਾ ਮੈਨੂੰ ਜਿਹੜੀ ਪੁਆਇੰਟ ਰੈਜ਼ੋਨੇਟ ਕੀਤੀ ਆ ਕਿ ਪੇਰੈਂਟਸ ਬੱਚਿਆਂ ਨੂੰ ਓਨ ਨਹੀਂ ਕਰਦੇ ਰਾਈਟ ਤੁਸੀਂ ਉਹ ਲਾਈਫ ਨੂੰ ਤੁਸੀਂ ਉਹਨਾਂ ਨੂੰ ਇਕੁਇਪ ਕਰਨਾ ਉਹਨਾਂ ਦੀ ਲਾਈਫ ਡਿਸੀਜਨਸ ਉਹਨਾਂ ਨੂੰ ਇੰਪਾਵਰ ਕਰਨਾ ਕਿ ਉਹ ਕੌਨਫੀਡੈਂਟ ਕਿਵੇਂ ਹੋਣ ਆਦੇ ਲਾਈਫ ਡਿਸੀਜਨਸ ਕਿਵੇਂ ਬਣਾਉਣ ਬਿਕਾਜ਼ ਆਈ ਥਿੰਕ ਮੇਰੇ ਐਕਸਪੀਰੀਅੰਸ ਦੇ ਨਾਲ ਲਾਈਕ ਹਾਈ ਸਕੂਲ ਤੋਂ ਯੂਨੀਵਰਸਿਟੀ ਜਾਣ ਦਾ ਵੱਡਾ jump ਸੀਗਾ you know I lived at home you know my parents very supportive but even then I think some decision making for instance like budgeting I think that's one example to see you know high school ਤੁਸੀਂ ਘਰੇ ਰਹਿੰਦੇ ਹੋ family ਨਾਲ ਰਹਿੰਦੇ ਹੋ and then university ਤੁਸੀਂ ਬਾਹਰ ਆਦਾ independent ਰਹਿ ਰਹੇ ਹੋ ਤੁਸੀਂ manage ਕਰ ਰਹੇ ਹੋ at the same time ਤੁਸੀਂ ਹੁਣ university studies ਦਾ case load manage ਕਰ ਰਹੇ ਹੋ so it's a lot of pressure and ਜਿਵੇਂ ਤੁਸੀਂ ਕਹਿੰਦੇ ਹੋ ਤੁਹਾਡਾ context it's so important ਤੁਹਾਡੇ mental well-being ਤੇ ਕਿਵੇਂ impact ਹੋ ਰਿਹਾ ਤੇ ਤੁਸੀਂ ਕਿਵੇਂ ਕੋਪ ਕਰ ਰਹੇ ਹੋ ਬਿਲਕੁਲ ਲੇਕਿਨ ਕਿਉਂਕਿ ਪਰ ਜਦੋਂ ਬੱਚੇ ਛੋਟੇ ਹੁੰਦੇ ਨੇ ਫੈਮਿਲੀ 'ਚ ਰਹਿੰਦੇ ਨੇ ਉਦੋਂ ਤੇ ਪੇਰੈਂਟਸ ਉਹਨਾਂ ਦੇ ਨਿਗਰਾਨੀ ਰੱਖ ਸਕਦੇ ਨੇ ਲੇਕਿਨ ਜਦੋਂ ਬਾਹਰ ਜਾਂਦੇ ਨੇ ਤੁਸੀਂ 24 ਘੰਟੇ ਤੇ ਪਲੱਸ ਉਹਨਾਂ ਨੂੰ ਤੁਸੀਂ ਪੈਸਟਰ ਨਹੀਂ ਕਰ ਸਕਦੇ ਕਿ ਕੀ ਕਰਦੇ ਹੋ ਕਿੱਥੇ ਰਿਹਾ ਕਿੱਦਾਂ ਰਿਹਾ ਕੀ ਤੇ ਕਿਸੇ ਬੁਰੀ ਸੰਗਤ ਤੇ ਨਹੀਂ ਪੈ ਗਏ ਰਾਈਟ ਲੇਕਿਨ ਉਹ ਵੀ ਠੀਕ ਨਹੀਂ ਹੈਗਾ ਬਿਕਾਜ਼ ਯੂ ਹੈਵ ਟੂ ਲੈਟ ਯੂਰ ਕਿਡਸ ਫਲਾਈ ਲੇਕਿਨ ਜਿੱਦਾਂ ਚਿੜੀ ਆਪਣੇ ਬੱਚੇ ਨੂੰ ਘੌਂਸਲੇ ਤੋਂ ਧੱਕਾ ਮਾਰ ਦਿੰਦੀ ਹੈ ਕਿ ਯੂ ਹੈਵ ਟੂ ਫਲਾਈ ਉੱਦਾਂ ਹੀ ਅਸੀਂ ਆਪਣੇ ਬੱਚਿਆਂ ਦੀ ਪਰਵਰਿਸ਼ ਇੱਦਾਂ ਕਰਨੀ ਤਾਂ ਕਿ ਉਹ ਲਾਈਫ ਲਈ ਪ੍ਰਿਪੇਅਰ ਹੋ ਜਾਣ ਜੇ ਅਸੀਂ ਪਰਵਰਿਸ਼ ਇੱਦਾਂ ਕਰਨੀ ਜਦੋਂ ਕੌਨਫੀਡੈਂਟ ਹੋਣ ਛੋਟੇ ਮੋਟੇ ਡਿਸੀਜਨ ਕਰਨ ਥੋੜੀ ਬਹੁਤ ਗਲਤੀ ਕਰਨ ਕਿਉਂਕਿ ਗਲਤੀ ਲਾਈਫ ਆਫ ਲਰਨਿੰਗ ਵੀ ਲਰਨ ਫਰਮ ਦੈਟ ਸੋ ਲੇਕਿਨ ਤੁਸੀਂ ਉਹਨੂੰ ਰਾਦਰ ਦੈਨ ਹੈਵਿੰਗ ਪਿਊਨਿਟੀ ਜਾਂ ਪਨਿਸ਼ ਕਰੋ ਉਹਨਾਂ ਨੂੰ ਪਿਆਰ ਦੇ ਨਾਲ ਉਹਨਾਂ ਨੂੰ ਸਮਝਾਓ ਤਾਂ ਕਿ ਉਹ ਸਹੀ ਰਾਹ ਤੇ ਪੈਣ then they become confident right they become confident they are much more aware of what to make what kind of decisions to make what are good for me ਉਹਦੇ pros ਕੀ ਨੇ ਉਹਦੇ positive points ਕੀ ਨੇ negative points ਕੀ then they are making decisions in a logical manner reasonable manner so I think then parents can just sit back and say you know I've done my job right and I need to let them make decisions and I think that's really important for mental health क्योंकि जब बच्चे बड़े हो जाते हैं when they turn youth and if parents are constantly saying किथे गई किथे रहा किथे you know then they don't like kids struggle with that because then they feel like you know my parents don't trust me and that's not good for their mental health and I think also parents ਲਈ ਵੀ important ਹੈਗਾ ਕਿ time ਲੈ ਕੇ reflect ਕਰਨ ਕਿ okay ਮੈਂ you know ਅਸੀਂ parents ਨਹੀਂ ਹੈਗੇ but from our you know mental health experience why is it that ਜਿਹੜੇ parents ਹੈਗੇ ਹਮੇਸ਼ਾ ਫੋਨ ਕਰਦੇ ਰਹਿੰਦੇ ਓਕੇ ਯੂ ਨੋ ਤੁਸੀਂ ਕਿੱਥੇ ਆ ਮੇਬੀ ਅੰਦਰੋਂ ਉਹ ਕੋਈ ਗੱਲ ਤੋਂ ਡਰਦੇ ਆ ਯੂ ਨੋ ਉਹਨਾਂ ਦੀ ਪੇਰੈਂਟ ਦੀ ਆਪ ਦੀ ਫੀਅਰਸ ਕੀ ਹੈਗੀਆਂ ਆ why are they not trusting of their children or you know so I think ਇਹ important ਹੈਗਾ ਕਿ ਜੇ ਤੁਸੀਂ parents ਹੈਗੇ ਆ you sit back and you reflect like okay worry ਕੀ ਹੈਗੀ ਆ
and then नाले कि तुसी अपने children ना ओहो discussion करन because you know असी same thing with us like you know especially with me like obviously जब असी high school से गए parents हमेशा like कित्थे कदों आना होने घर आओ but असी उन्हां दी struggle नहीं समझदे and ਉਹ ਸਾਨੂੰ नहीं समझदे especially like in my family growing up like ਸਾਡੇ ਵਿੱਚ ਇੰਨੀ communication नहीं ਸੀ कि feelings बारे या emotions बारे discussion करनी आ so जब ਉਹ ਮੈਨੂੰ phone ਕਰਦੇ ਸੀ कि आहा नहीं करना ਉਹ नहीं करना मैं ਉਹਨਾਂ ਦੀ struggle नहीं समझदी ਸੀ but ਜੇ ਅਸੀਂ ਬੈਠ ਕੇ ਗੱਲਬਾਤ ਕਰੀਏ ਕਿ okay you know ਇਹ ਮੇਰਾ experience ਆ ਇਹ ਤੁਹਾਡਾ ਆ then you can actually come to an understanding from both perspectives. I think that's a very cultural thing like you know ਅਸੀਂ ਜਿਹੜੇ culture South Asian culture ਚ ਪੰਜਾਬੀ culture ਚ ਵੱਡੇ ਹੋਏ ਆ ਉੱਥੇ like you know feelings are important but I don't think feelings are spoken about. No, they're not. You know ਲੋਕੀ like you know ਪਰਿਵਾਰ you know mothers ਆਪਣੀ ਬੱਚੀਆਂ ਨੂੰ ਨਹੀਂ ਚੰਗੀ ਤਰ੍ਹਾਂ ਦੱਸਦੇ ਸੀ ਕਿ they love like there is no doubt that they won't love their kids but I think ਜਿਹੜਾ expression ਹੈਗਾ ਉਹ ਨਹੀਂ ਹੁੰਦਾ generally right yeah ਜਦੋਂ ਮੈਂ ਤੇ ਮਨੀਤ ਵੀ ਗੱਲ ਕਰਦੇ ਹਾਂ like growing up especially in my family like ਅਸੀਂ ਜ਼ਿਆਦਾ we never told each other we loved each other like never ਨਾ or I don't even remember like as a kid like maybe ਬਚਪਨ ਤੋਂ ਬਾਅਦ as a teenager as an early adult I don't remember really hugging my parents right which is such a basic human need right and then so jad asi you know vadde hoye and through our nursing experience and just our personal lives Soch you know when I started I think like maybe 2-3 saal pehla I actually said to my mom okay good night I love you and she was like what like because asi kinna chale ek ki ho raha exactly to theek hai like ki hoya so like ਅਸੀਂ ਹੁਣ you know this whole episode ਅਸੀਂ ਗੱਲਬਾਤ ਕਰਦੇ ਆ ਕਿ you know ਇੱਦਾਂ ਦੀ environment ਹੋਣੀ ਚਾਹੀਦੀ ਆ ਬੱਚਿਆਂ ਦੇ ਨਾਲ ਇੱਦਾਂ ਗੱਲ ਕਰਨੀ ਚਾਹੀਦੀ ਆ but a lot of families not a lot but every family is different but most families ਇੱਦਾਂ ਦੀਆਂ discussions ਨਹੀਂ ਹੁੰਦੀਆਂ ਪਰ ਇਹਦਾ ਇਹ ਮਤਲਬ ਨਹੀਂ ਆ ਕਿ ਤੁਸੀਂ ਹੁਣ ਸ਼ੁਰੂ ਨਹੀਂ ਕਰ ਸਕਦੇ right so like ਅਸੀਂ ਵੀ like ਆਪਣੀ 20s ਦੇ ਵਿੱਚ ਇੱਦਾਂ ਦੀਆਂ ਗੱਲਾਂ ਆਪਣੇ parents ਦੇ ਨਾਲ ਕੀਤੀਆਂ you know ਉਹਨਾਂ ਨੂੰ you know asking them how was your day like ਤੁਸੀਂ ਠੀਕ ਆ like tell me and at first like oh jidda si hone ki na ki but now like it's a normal conversation you know so ਉਹ ਵੀ reciprocate ਕਰਦੇ ਆ and they start asking the same questions because ਹੁਣ ਅਸੀਂ ਉਹਨਾਂ ਲਈ role model ਬਣ ਗਏ ਹੈਗੇ ਆ absolutely ਮੇਰਾ ਆਪ ਦਾ ਬੱਚਾ ਹੈਗਾ 10 ਸਾਲ ਦਾ ਤੇ ਉਹਨੂੰ ਮੈਂ like you know because of my own experiences growing up like you know ਸਾਡੀ family ਚ ਵੀ ਕੋਈ ਇਦਾਂ ਕਦੇ like you know it's not that nobody like you know loved but I think it's the expression was missing totally missing so but I know that I was missing that piece so I kind of make it a point that I tell my son all the time I love you every time when he goes to school when he comes home I give him a hug and I love you and it's just not the words I'll show and he would say mom I know don't worry I know you love me so I think that's relevant because I think it's not the first time that he hears that mom loves you know and I think kids want to like even if they might doubt at times I don't know she's angry at me or she's upset at me maybe she doesn't love me and that's okay but I think the overall feeling is that I'm her son and she loves me and she expresses that rather than she never says anything which is nicer and she's always mean and firm and you know angry or upset with me about something so I'm just not a disciplinary parent but I'm also actually loving parent so he can see me both in both shades like you know she can be tough she can be firm she can be angry but she can be loving and we are all shades of all these right like you know as human beings as parents so I think and we need to acknowledge and we need to accept all we are because our kids are also all those you know kids kai var gusse ho jande ne and like you know sometimes I think some of the micro skills of this as a parent would be ਜਦੋਂ ਕੋਈ ਬੱਚਾ ਕਦੇ ਗੁੱਸਾ ਹੋ ਜਾਂਦਾ ਹੈ ਅਸੀਂ ਕਹਿੰਦੇ ਕਿ ਗੁੱਸਾ ਨਹੀਂ ਹੋਣਾ ਰੋਣਾ ਨਹੀਂ like you know because sometimes it's not about ਬੱਚਾ it's about ਅਸੀਂ ਬੁਰਾ ਫੀਲ ਕਰਨੇ ਕਿ ਅਸੀਂ you know maybe I did something maybe I'm terrible or ਜੇ ਕਿਤੇ ਬਾਹਰ ਆਏ ਹੋ ਰਿਹਾ then we're embarrassed right yeah so ਕਈ ਵਾਰ like you know you just need to because crying is an emotion like you know anger is an emotion it's just and usually anger is an emotion which is masking something ਜਿਹੜਾ ਅੰਦਰ ਡਰ ਲੱਗ ਰਿਹਾ ਹੈ ਅਸੀਂ anger like you know ਅਸੀਂ control lose ਕਰ ਰਹੇ ਅਸੀਂ angry ਹੋ ਗਏ but those are all sources of data for us right so ਅਸੀਂ ਬੱਚਿਆਂ ਨੂੰ ਆਪਣੇ ਆਪ ਨੂੰ express ਕਰਨਾ like you know we should allow our kids to express themselves
like and not in a very violent way, of course, like that is totally no, but like जब बच्चा गुस्सा है किसी गल तो argue कर रहा है, we have to give that space for them to say okay मैं इत्थे हैगी हां बेटा, tell me, give me your reasons why you're upset about this thing. So we need to create that conversation where people are not embarrassed or ashamed of their own emotions. ਤੇ ਉਹਨਾਂ ਨੂੰ ਟਾਈਮ ਵੀ ਚਾਹੀਦਾ ਪ੍ਰੋਸੈਸ ਕਰਨ ਨੂੰ, ਰਾਈਟ? ਸੋ ਕਈ ਵਾਰ ਤੁਸੀਂ ਪੁੱਛ ਸਕਦੇ ਹੋ ਕਿ ਸਾਨੂੰ ਕੀ ਹੋਇਆ, ਲਾਈਕ ਤੁਸੀਂ ਅੱਜ ਅਪਸੈਟ ਕਿਉਂ, ਤੇ ਛੋਟੀਆਂ ਚੀਜ਼ਾਂ ਨੋਟਿਸ ਕਰੋ, ਲਾਈਕ ਜਦੋਂ ਘਰੇ ਆਉਂਦੇ ਆ ਉਹਨਾਂ ਦਾ ਬਿਹੇਵੀਅਰ ਕਿਵੇਂ ਆ, ਲਾਈਕ ਵੀਕਐਂਡ ਨਾਲੋਂ ਡਿਫਰੈਂਟ ਆ, ਤੇ ਤੁਸੀਂ ਉਹਨਾਂ ਨੂੰ ਪੁੱਛ ਕੇ ਤੇ टाइम दो। जरूरी नहीं कि तुसी पुछया ते ओ दस नहीं रहे ते फिर तुसी एंग्री एंग्री हो रहे हो ਜਾਂ ਤੁਹਾਡਾ ਰਿਸਪੌਂਸ ਨੈਗੇਟਿਵ ਹੈਗਾ ਉਹਨਾਂ ਵੱਲ, ਫਿਰ ਉਹਨਾਂ ਨੇ ਸ਼ਟ ਡਾਊਨ ਹੋ ਜਾਣਾ, ਉਹਨਾਂ ਨੇ ਕਿਸੇ ਨੂੰ ਦੱਸਣਾ ਨਹੀਂ ਹੈਗਾ। ਐਂਡ ਆਈ ਥਿੰਕ ਇਹ ਸਾਰਿਆਂ ਤੋਂ ਵੱਡੀ ਪ੍ਰੋਬਲਮ ਹੈਗੀ ਆ ਆਪਣੇ ਮੈਂਟਲ ਹੈਲਥ ਦੇ ਨਾਲ ਕਿ ਜਦੋਂ ਕੋਈ ਵੀ ਆਪਾਂ ਨੂੰ ਕੰਸਰਨਸ ਹੁੰਦੇ ਆ ਆਪਾਂ ਡਰ ਦੇ ਮਾਰੇ ਦੱਸਦੇ ਨਹੀਂ, ਰਾਈਟ? ਚਾਹੇ ਐਡਲਟਸ ਹੈਗੇ ਆ ਜਾਂ ਬੱਚੇ ਹੈਗੇ ਆ, ਪਰ ਜੇ ਤੁਸੀਂ ਬੱਚਿਆਂ ਨੂੰ ਉਹ अर्ਲੀ ਏਜ ਤੋਂ ਸਿਖਾਓਗੇ ਕਿ ਤੁਸੀਂ ਗੱਲਬਾਤ ਕਰ ਸਕਦੇ ਹੋ, ਤੁਸੀਂ ਇਹਦੇ ਟਾਈਮ ਦੇ ਨਾਲ ਪ੍ਰੋਸੈਸ ਕਰ ਸਕਦੇ ਹੋ ਕਿ ਸਾਨੂੰ ਕੀ ਹੋ ਰਿਹਾ, ਕਈ ਵਾਰ ਸਾਨੂੰ ਆਪ ਟਾਈਮ ਚਾਹੀਦਾ ਹੁੰਦਾ ਸੋਚਣ ਲਈ ਕਿ ਮੈਂ ਆਈ ਕਿਉਂ ਫੀਲ ਕਰ ਰਹੀ ਹਾਂ, ਲਾਈਕ ਮੇਰੇ ਅੰਦਰ ਆਈ ਕਿਉਂ ਹੋਇਆ, ਅੱਜ ਕੀ ਹੋਇਆ, ਰਾਈਟ? ਐਂਡ ਆਈ ਥਿੰਕ ਫਰਮ ਅ ਪੇਰੈਂਟਸ ਪਰਸਪੈਕਟਿਵ ਕਿ ਸਾਨੂੰ ਆਪ ਵੀ ਸ਼ੇਅਰ ਕਰਨਾ ਚਾਹੀਦਾ ਬੱਚਿਆਂ ਦੇ ਨਾਲ, ਰਾਈਟ? ਲਾਈਕ ਕੱਲ ਮੈਂ ਅਪਸੈਟ ਸੀਗੀ, ਮੇਰੇ ਨਾਲ ਕੰਮ ਤੇ ਆਏ ਹੋਏ ਆ, ਜਾਂ ਮੇਰਾ ਡੇ ਬਿਜ਼ੀ ਸੀ, ਮੈਂ ਚੰਗੀ ਤਰ੍ਹਾਂ ਸੁੱਤੀ ਨਹੀਂ ਹੈਗੀ, ਔਰ ਵਟਐਵਰ ਦ ਰੀਜ਼ਨ ਇਜ਼, ਬਿਕਾਜ਼ ਜੇ ਤੁਸੀਂ ਉਹ ਥਾਟ ਪ੍ਰੋਸੈਸ ਬੱਚਿਆਂ ਨੂੰ ਸਿਖਾਓਗੇ ਉਹ ਵੀ ਸਿੱਖਣਗੇ ਕਿ ਉਹਨਾਂ ਨੂੰ ਕਿਵੇਂ ਆਪਦੇ ਆਪ ਨੂੰ ਇਵੈਲੂਏਟ ਕਰਨਾ ਚਾਹੀਦਾ, ਕਿ ਤੁਹਾਡੇ ਨਾਲ ਕਿਵੇਂ ਕਮਿਊਨੀਕੇਟ ਕਰਨਾ ਚਾਹੀਦਾ। ਐਬਸੋਲੂਟਲੀ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਹੈ ਕਿ ਅਸੀਂ ਜੇ ਆਪਣੇ ਬੱਚਿਆਂ ਦੀ ਜਿਹੜੀ ਵੀ ਇਮੋਸ਼ਨ ਹੈਗੀ ਅਸੀਂ ਉਹਨਾਂ ਨੂੰ ਇਨਵੈਲੀਡੇਟ ਕਰ ਦਿੰਦੇ ਹਾਂ ਕਿ ਲਾਈਕ ਇਟਸ ਨਥਿੰਗ, ਡਿਸਮਿਸ ਕਰ ਦੇਣਾ, ਕੋਈ ਗੜੀ ਨਹੀਂ, ਤੂੰ ਉਦਾਸ ਕਾਹਤੋਂ ਹੈਗਾ, ਖੁਸ਼ ਰਿਹਾ ਕਰ, ਲੇਕਿਨ ਉਦਾਸ ਹੋਣ ਵਾਲੀ ਕਿਹੜੀ ਗੱਲ ਹੈਗੀ ਹੈ। ਜਦੋਂ ਅਸੀਂ ਕਈ ਵਾਰ ਮਤਲਬ ਮਿਨੀਮਾਈਜ਼ ਕਰਦੇ ਹਾਂ, ਡਿਸਮਿਸ ਕਰਦੇ ਹਾਂ ਜਾਂ ਉਹਨੂੰ ਇਨਵੈਲੀਡੇਟ ਕਰ ਦਿੰਦੇ ਹਾਂ, ਉਹ ਬੱਚਾ ਆਪਣੀ ਇਮੋਸ਼ਨਸ ਨੂੰ ਟਰਸਟ ਕਰਨਾ ਛੱਡ ਦਿੰਦਾ ਹੈ। ਤੇ ਕਈ ਵਾਰ ਅਸੀਂ ਆਪਣੇ ਆਪ ਨੂੰ ਲੇਕਿਨ ਸਾਨੂੰ ਆਪਣੀ ਇਮੋਸ਼ਨਸ ਨੂੰ ਟਰਸਟ ਕਰਨਾ ਚਾਹੀਦਾ ਹੈ। ਲੇਕਿਨ ਇਫ ਆਈ ਐਮ ਫੀਲਿੰਗ ਸੈਡ ਤੇ ਸਮ ਰੀਜ਼ਨ, ਐਜ਼ ਲੌਂਗ ਐਜ਼ ਆਈ ਕੈਨ ਫਾਈਂਡ ਦੈਟ ਰੀਜ਼ਨ, ਜਦੋਂ ਪ੍ਰੋਸੈਸ ਕਰਕੇ ਕਿ ਕਿਉਂ ਮੈਂ ਸੈਡ ਹੈਗਾ। ਮੇਰਾ ਇੱਕ ਦੋਸਤ ਸੀਗਾ ਜਿਹੜਾ ਸਕੂਲ 'ਚ ਹਮੇਸ਼ਾ ਮੇਰੇ ਨਾਲ ਖੇਡਦਾ ਸੀਗਾ, 4 ਦਿਨ ਤੋਂ ਮੇਰੇ ਨਾਲ ਖੇਡਦਾ ਨਹੀਂ, ਗੱਲ ਨਹੀਂ ਕਰਦਾ, ਮੇਬੀ ਦੈਟਸ ਦ ਰੀਜ਼ਨ ਐਂਡ ਆਈ ਐਮ ਸੈਡ ਅਬਾਊਟ ਦੈਟ ਐਂਡ ਇਟਸ ਅ ਵੈਰੀ ਵੈਲਿਡ ਰੀਜ਼ਨ ਟੂ ਬੀ ਸੈਡ। ਤੇ ਜੇ ਮੈਨੂੰ ਸਮਝ ਆ ਜਾਏ ਐਜ਼ ਏ ਮਤਲਬ ਜੇ ਮੈਂ ਬੱਚਾ ਰਿਫਲੈਕਟ ਕਰ ਰਿਹਾ ਤੇ ਮੈਂ ਐਜ਼ ਏ ਪੇਰੈਂਟ ਉਹਨੂੰ ਟਾਈਮ ਦੇਵਾਂ ਆਪਣੇ ਬੱਚੇ ਨੂੰ ਪ੍ਰੋਸੈਸ ਕਰਨ ਲਈ, then I can come to some understanding ਕਿ ਮੇਰੇ ਬੱਚੇ ਨੂੰ ਕੀ ਹੋ ਰਿਹਾ, and then I can contextualize ਕਿ ਮਤਲਬ ਇਹਦਾ ਰੀਜ਼ਨ ਇਹ ਹੈਗਾ, and then we talk about this mother ਤੇ ਬੱਚਾ ਜਾਂ parent ਤੇ ਬੱਚਾ, then they actually become much more confident in understanding their own emotions, and that's a good thing for people's mental health. With that, like मेरी friend ने actually example share ਕੀਤਾ ਸੀ, ਉਹਦਾ ਮੁੰਡਾ I think 5 years old ਹੈਗਾ ਆ, and he was having some issues at school, right? Parents ਨੂੰ ਆਈ ਵੀ ਪਤਾ ਹੋਣਾ ਚਾਹੀਦਾ, ਜੇ ਤੁਸੀਂ ਕੁਛ ਨੋਟਿਸ ਕਰਦੇ ਹੋ ਤੁਸੀਂ ਆਦੇ ਟੀਚਰਸ ਦੇ ਨਾਲ ਵੀ ਕਮਿਊਨੀਕੇਟ ਕਰ ਸਕਦੇ ਹੋ, ਉਹਨਾਂ ਨੂੰ ਫੋਨ ਕਰਕੇ ਕਹਿ ਸਕਦੇ ਹੋ ਕਿ ਮੈਨੂੰ ਇਹ ਬਿਹੇਵੀਅਰ ਚੇਂਜ ਘਰੇ ਨੋਟਿਸ ਹੋਇਆ, ਮੇਰਾ ਬੱਚਾ ਸਕੂਲ ਨਹੀਂ ਆਉਣਾ ਚਾਹੁੰਦਾ ਸੀ, ਉਹ ਵੈਰੀ ਅਪਸੈਟ ਸੀਗਾ, that way ਟੀਚਰ ਵੀ ਅਲਰਟ ਹੋ ਜੂਗੀ ਉਹ ਗੱਲ ਨੂੰ, ਤੇ ਉਹ ਕੋਰਸ ਵਧਣ ਤੋਂ ਪਹਿਲਾਂ ਉਹ ਐਡਰੈਸ ਹੋ ਜਾਂਦੀ ਆ, ਰਾਈਟ? ਬਿਕਾਜ਼ ਕਈ ਵਾਰ ਲਾਈਕ ਆਪਾਂ ਪਹਿਲਾਂ ਗੱਲ ਕੀਤੀ ਵਿਦ ਬਿਗ ਕਲਾਸਰੂਮਸ, ਕਈ ਵਾਰ ਟੀਚਰਸ ਨੂੰ ਨਹੀਂ ਪਤਾ ਲੱਗਦਾ ਕਿ ਬਿਟਵੀਨ ਕਲਾਸਰੂਮਸ ਕੀ ਹੋ ਰਿਹਾ। ਸੇਮ ਵੇ ਆਪਾਂ ਹੁਣ ਕੰਮ ਤੇ ਜਾਂਦੇ ਆ, ਆਪਣੇ ਬਾਸਿਸ ਨੂੰ ਫੁੱਲ ਪਤਾ ਥੋੜ੍ਹੀ ਹੁੰਦਾ ਕਿ ਵਿੱਚ ਵਿਚਾਲੇ ਇੰਪਲੋਈਜ਼ ਦੇ ਨਾਲ ਕਿਹੜੀਆਂ ਗੱਲਾਂ ਹੁੰਦੀਆਂ, ਜਾਂ ਸਟੂਡੈਂਟਸ ਸਕੂਲ ਦੇ ਵਿੱਚ ਕਿਸ ਸਾਈਡ ਤੇ ਕੀ ਕੁਛ ਹੁੰਦਾ ਆ। So I think to involve teachers is very important with children's mental health especially. Bilkul, like if children know that some adult and trusting adult knows what's happening with them, I think they open up and actually it creates a space for them to process whatever might be going on, like ਭਾਵੇਂ ਜੇ ਘਰ 'ਚ ਕੁਛ ਇੱਦਾਂ ਦਾ environment ਹੋ ਗਿਆ ਜਿਹੜਾ ਬੱਚਾ ਉਹਨੂੰ ਬੱਚੇ ਨੂੰ ਤੰਗ ਕਰ ਰਹੀ ਹੋ ਗੱਲ, ਜਾਂ ਫਿਰ ਸਕੂਲ 'ਚ ਇੱਦਾਂ ਦਾ ਕੋਈ environment ਹੈਗਾ, ਕੋਈ ਗਰਾਊਂਡ 'ਚ ਇੱਦਾਂ ਦਾ incident ਹੋਇਆ ਜਿਹੜਾ ਬੱਚੇ ਨੂੰ ਬਹੁਤ ਤੰਗ ਕਰ ਰਿਹਾ ਹੈ। So I think like ਕਿਉਂਕਿ 8 ਘੰਟੇ ਜਾਂ ਪੂਰੇ ਦਿਨ 'ਚ ਕਈ ਕਿੱਦਾਂ ਦੇ ਇੰਸੀਡੈਂਟ ਹੋ ਸਕਦੇ ਨੇ ਜਿਹੜੇ ਕਿ ਬੱਚੇ ਨੂੰ ਡਿਪੈਂਡਿੰਗ ਔਨ ਹੂ ਦ ਚਾਈਲਡ ਇਜ਼, ਜੇ ਬੱਚਾ ਬਹੁਤ ਸੈਂਸਿਟਿਵ ਹੈਗਾ ਜਾਂ ਬੱਚਾ ਥੋੜ੍ਹਾ ਜਿਹਾ ਫਿਕਰ ਨਹੀਂ ਕਰਦਾ, ਡਿਪੈਂਡਿੰਗ ਔਨ ਦੀਸ 2 ਕਾਈਂਡ ਆਫ ਕਿਡਸ, ਲਾਈਕ ਬੱਚੇ ਦੀ ਮਾਨਸਿਕਤਾ 'ਤੇ ਉੱਦਾਂ ਦੀ ਅਸਰ ਹੋ ਸਕਦਾ ਹੈ। ਸੋ ਆਈ ਥਿੰਕ ਜੇ ਕੋਈ ਐਡਲਟ, ਜੇ ਪੇਰੈਂਟਸ ਨੂੰ ਪਤਾ ਨਹੀਂ ਕਿ ਮੈਂ ਕੀ ਕਰ ਸਕਨੀ ਹੈ ਜਾਂ ਮੈਂ ਕੀ ਕਰ ਸਕਣਾ ਵਾ, ਦੇ ਕੈਨ ਰਿਲਾਈ ਔਨ ਸਕੂਲ 'ਚ ਗਾਈਡੈਂਸ ਕਾਊਂਸਲਰ ਹੁੰਦੇ ਨੇ, ਸਕੂਲ 'ਚ ਟੀਚਰਸ ਹੁੰਦੇ ਨੇ, ਐਂਡ ਟੀਚਰ ਮਾਈਟ ਬੀ ਇਨ ਦ ਕਲਾਸਰੂਮ, ਦ ਹੋਮ ਰੂਮ ਟੀਚਰ ਮਾਈਟ ਬੀ ਇਨ ਅ ਬੈਟਰ ਪੋਜੀਸ਼ਨ ਕਿ ਓਵਰਆਲ ਬੱਚਾ ਸਕੂਲ 'ਚ ਜਿੱਦਾਂ ਕੰਮ ਪਹਿਲਾਂ ਕਰਦਾ ਸੀ ਉੱਦਾਂ ਹੀ ਕੰਮ ਕਰਦਾ ਹੈ, ਜਾਂ ਮੇ ਬੀ ਦੇਵ ਨੋਟਿਸ ਸਮ ਡਾਇਨਾਮਿਕਸ ਇਨ ਦ ਕਲਾਸ, ਮੇ ਬੀ ਦੇ ਬੱਚੇ ਦੀ ਕਲਾਸ ਸੀਟ ਚੇਂਜ ਹੋਈ ਹੈ, ਮੇ ਬੀ ਬੱਚਿਆਂ ਦੇ ਫਰੈਂਡ ਸਰਕਲ ਚੇਂਜ ਹੋਇਆ,
so they can help also so they are partners in dealing with the mental issues, and ਹੋਰ ਵੀ resources ਨੇ, guidance counselor ਹੈਗੇ ਨੇ, community 'ਚ ਬਹੁਤ ਸਾਰੇ resources ਨੇ ਜਿਹੜੇ ਕਿ parents use ਕਰ ਸਕਦੇ ਨੇ, and usually like in family doctor ਜੇ ਬਹੁਤ situation ਕਾਫੀ ਲੰਬੇ ਟਾਈਮ ਤੱਕ ਚਲੀ ਜਾ ਰਹੀ ਹੈ, I think they can also form relationship with the doctor or the ਬੱਚਿਆਂ ਦਾ ਜਿਹੜਾ pediatrician ਹੈ, share with them some concerns like ਇੱਦਾਂ ਦਾ ਹੋ ਰਿਹਾ and I'm concerned, and they can also advise some possible or potential solutions. Even with schools, mental health nurses भी ਹੁੰਦੀਆਂ ਕਈ schools and all, right? So I think growing up ਸਾਡਾ ਨਹੀਂ ਕੋਈ experience ਸੀਗਾ high school ਦੇ ਵਿੱਚ, ਸਾਨੂੰ ਇਹ ਚੀਜ਼ਾਂ ਦੀ ਇੰਨੀ knowledge ਨਹੀਂ ਸੀਗੀ. I don't think ਮੇਰੇ parents ਕੋਲ actually ਇਹ ਚੀਜ਼ ਦੀ knowledge ਸੀਗੀ. So ਕਾਫੀ roots ਹੁੰਦੇ. I think first thing ਹੈਗਾ ਆ ਤੁਸੀਂ ਆਦੇ ਬੱਚਿਆਂ ਨਾਲ engage ਹੋ, right? Open communication ਉਹਨਾਂ ਨਾਲ ਕਰੋ, ਉਹਨਾਂ ਨੂੰ fully ਪੁੱਛੋ ਕਿ ਉਹ ਕਿਵੇਂ ਹੈਗੇ ਆ, ਉਹ ਕੀ ਚੀਜ਼ਾਂ ਨਾਲ ਹੈਂਡਲ ਕਰ ਰਹੇ ਆ, ਬਾਕੀ ਆਪ ਦੀਆਂ ਚੀਜ਼ਾਂ ਕੋਈ ਵੀ ਡਿਫਿਕਲਟੀਜ਼ ਹੁੰਦੀ ਆ ਤੁਸੀਂ ਉਹਨਾਂ ਨਾਲ ਸ਼ੇਅਰ ਕਰੋ, ਸੋ ਉਹ ਰਿਲੇਸ਼ਨਸ਼ਿਪ ਸਟਰੋਂਗ ਕਰੋ. ਤੇ ਜਦੋਂ ਤੁਸੀਂ ਕੋਈ ਵੀ ਇਸ਼ੂ ਹੁੰਦੀ ਆ ਤੇ ਕੋਈ ਪ੍ਰੋਬਲਮ ਹੈਗੀ ਆ, ਚਾਹੇ ਉਹਨਾਂ ਦਾ ਮੈਂਟਲ ਹੈਲਥ ਤੇ ਕੋਈ ਸਿੰਪਟਮਸ ਦਿਖਾ ਰਿਹਾ, ਜਿਵੇਂ ਆਪਾਂ ਪਹਿਲਾਂ ਕਵਰ ਕੀਤੇ ਸੀ, ਤੁਸੀਂ ਡਾਕਟਰਸ ਕੋਲ ਫਰਸਟ ਸਟੈਪ ਹੈਗਾ ਆ ਜਾਣ ਦਾ. ਬਟ ਐਟ ਦ ਸੇਮ ਟਾਈਮ ਆਈ ਥਿੰਕ ਹੁਣ ਸਟੂਡੈਂਟਸ ਜਿਹੜੇ ਸਕੂਲ ਹੈਗੇ ਉਹਨਾਂ ਦੇ ਟੀਚਰਸ ਨੂੰ ਇਨਵੋਲਵ ਕਰੋ, ਗਾਈਡੈਂਸ ਕਾਉਂਸਲਰਸ ਨੂੰ ਐਕਸਪਲੋਰ ਕਰੋ, ਬਿਕਾਜ਼ ਇਹ ਚੀਜ਼ ਟੀਮ ਅਪਰੋਚ ਹੁੰਦੀ ਆ. ਜਦੋਂ ਕੋਈ ਵੀ ਪ੍ਰੋਬਲਮ ਹੁੰਦੀ ਆ, ਆਪਾਂ ਜਿਹੜੇ ਵੀ ਲੋਕ ਉਹ ਪਰਸਨ ਦੇ ਲਾਈਫ ਦੇ ਵਿੱਚ ਇਨਵੋਲਵਡ ਹੈਗੇ ਆ, ਆਪਾਂ ਸਾਰਿਆਂ ਨੂੰ ਇਕੱਠਾ ਕਰਕੇ ਪ੍ਰੋਬਲਮ ਸੋਲਵ ਕਰਨਾ ਚਾਹੀਦਾ ਕਿ ਹਾਊ ਕੈਨ ਵੀ ਹੈਲਪ ਦਿਸ ਚਾਈਲਡ. ਬਿਲਕੁਲ, ਐਬਸੋਲੂਟਲੀ, ਯਾ. ਸੋ ਤੁਸੀਂ ਪਹਿਲਾਂ ਗੱਲ ਕੀਤੀ ਸੀਗੀ ਚਿਲਡਰਨਸ ਕੰਪੈਰੀਜ਼ਨ, ਐਂਡ ਤੁਸੀਂ ਵੀ ਕਿਹਾ ਸੀਗਾ ਸਕੂਲ ਦੇ ਵਿੱਚ ਬਹੁਤ ਪ੍ਰੈਸ਼ਰਸ ਹੁੰਦੇ ਆ. ਆਈ ਥਿੰਕ ਇਹ ਬਹੁਤ ਇੰਪੋਰਟੈਂਟ ਗੱਲ ਹੈਗੀ ਆ ਕਿ ਇੱਕ ਇਸ਼ੂ ਸਾਡੀ ਕਮਿਊਨਿਟੀ ਦੇ ਵਿੱਚ ਐਂਡ ਈਵਨ ਅਦਰ ਐਥਨਿਕ ਕਮਿਊਨਿਟੀਜ਼ ਦੇ ਵਿੱਚ ਇਸ਼ੂ ਹੈਗਾ ਹੈ ਕਿ ਅਸੀਂ ਬੱਚਿਆਂ 'ਤੇ ਬਹੁਤ ਪ੍ਰੈਸ਼ਰ ਪਾਉਂਦੇ ਹਾਂ ਗ੍ਰੇਡਸ ਬਾਰੇ, right? So of course parents ਦੀ concern ਹੈਗੀ ਆ ਕਿ ਬੱਚੇ good grades ਲੈ ਕੇ ਆਉਣ, because ਅੱਗੇ ਜਾ ਕੇ ਉਹਨਾਂ ਨੇ college university ਜਾਣਾ ਆ, profession ਦੇ ਵਿੱਚ career ਬਣਾਉਣਾ ਆ. But it's also important ਕਿ ਅਸੀਂ solely grades ਤੇ ਨਹੀਂ focus ਕਰਨਾ, ਹੈ ਨਾ, because ਉਹਦਾ ਜਿਹੜਾ ਅਸਰ ਹੈਗਾ ਚਿਲਡਰਨਸ ਦੀ ਮੈਂਟਲ ਹੈਲਥ 'ਤੇ ਬਹੁਤ ਹੁੰਦਾ ਆ. ਐਂਡ ਤੁਸੀਂ ਪਹਿਲਾਂ ਕਿਹਾ ਸੀਗਾ ਘਰ ਦੇ ਵਿੱਚ ਜਿਹੜੇ ਮੇਬੀ 2 or 3 siblings ਹੁੰਦੇ ਆ, parents ਦੀ ਜਿਹੜੀ parenting style ਹੁੰਦੀ ਆ ਉਹ different ਹੋਣੀ ਚਾਹੀਦੀ ਹੈ for each one, because sometimes ਸਾਡੇ culture ਦੇ ਵਿੱਚ ਅਸੀਂ ਬਹੁਤ comparison ਕਰਦੇ ਹਾਂ between siblings, or even cousins, like oh ਤੇਰਾ cousin ਆ ਕਰਦਾ ਹੈ, ਤੂੰ ਇੱਦਾਂ ਕਿਉਂ ਨਹੀਂ ਕਰਦਾ, or ਤੂੰ ਇੱਦਾਂ ਕਿਉਂ ਨਹੀਂ ਕਰਦੀ. So I think that's also an important issue that we need to talk about. Oh, absolutely. ਇੱਦਾਂ ਜਿਹੜਾ ਤੁਸੀਂ ਪਹਿਲਾਂ ਗ੍ਰੇਡ ਦੀ ਗੱਲ ਕੀਤੀ ਹੈ, I think it's so important because I think ਜਿਹੜਾ ਬੱਚਿਆਂ 'ਤੇ ਜਿਹੜਾ burden ਹੈਗਾ, ਜਿਹੜੇ stresses ਹੈਗੇ ਨੇ to make a livelihood and prepare for life, I think ਜੇ especially like if the child is like interested in some creative field, like wants to be ਗਾਣੇ ਗਾਣਾ ਚਾਹੁੰਦਾ ਹੈ ਜਾਂ ਫਿਰ ਮਿਊਜ਼ਿਕ ਸਿੱਖਣਾ ਚਾਹੁੰਦਾ ਹੈ, but the parents are more inclined that the ਬੱਚੇ ਨੂੰ ਡਾਕਟਰ ਹੀ ਬਣਨਾ ਹੈ ਜਾਂ ਇੰਜੀਨੀਅਰ ਹੀ ਬਣਨਾ ਹੈ ਜਾਂ ਬਿਜ਼ਨਸ ਦਾ ਪ੍ਰੋਗਰਾਮ ਹੀ ਕਰਨਾ ਹੈ. I think that can be such a stressful experience for a child or a youth growing up, because then they are actually not because no matter what age, kids are always looking for approval from the adults that they think they're significant in their life, and parents are always significant people in children's life. So I think ਜਿਹੜੀ expectations they can't meet or they don't want, or they are not in line with what they want to pursue, I think that can have a huge impact on children's mental health or youth mental health. I think so parents need to be very aware ਕਿ ਜਿਹੜੇ ਮੇਰੇ ਬੱਚੇ ਤੇ ਜਿਹੜਾ ਜੇ ਉਹਦਾ ਇੰਟਰਸਟ ਕੁਛ ਹੋਰ 'ਚ ਹੈਗਾ, let him or her do that, ਕਿਉਂਕਿ ਬੱਚਿਆਂ ਨੇ ਆਪਣੀ ਜ਼ਿੰਦਗੀ ਤੇ ਆਪਣੇ ਟਰਮਸ ਤੇ ਜੀਣ ਤੇ ਉਹ ਉਹਨਾਂ ਲਈ ਉਹਨਾਂ ਨੂੰ ਖੁਸ਼ੀ ਦੇਗਾ. ਸੋ ਆਈ ਥਿੰਕ ਵੀ ਨੀਡ ਟੂ ਹੈਵ ਦੈਟ ਕੌਨਫੀਡੈਂਸ ਕਿ ਬੱਚੇ ਜਿਹੜੇ ਆਪਣੇ ਲਈ ਡਿਸੀਜ਼ਨ ਕਰ ਰਹੇ ਨੇ ਲਾਈਕ ਇਟਸ ਦ ਰਾਈਟ ਥਿੰਗ. ਕਿਉਂਕਿ ਕਈ ਵਾਰ ਐਜ਼ ਪੇਰੈਂਟਸ ਜਦੋਂ ਅਸੀਂ ਜਿਹੜੀ ਪਹਿਲਾਂ ਗੱਲ ਕੀਤੀ ਵੀ ਥਿੰਕ ਦੈਟ ਵੀ ਓਨ ਦ ਕਿਡਸ, ਐਂਡ ਆਈ ਥਿੰਕ ਵੀ ਡੋਂਟ ਓਨ, ਵੀ ਜਸਟ ਨੀਡ ਟੂ ਲੈਟ them make the decisions and then support from outside. Like we need to be there to support them. If they dig ਜਾਂਦੇ ਨੇ ਉਹਨਾਂ ਨੂੰ ਅਸੀਂ support ਕਰਨ ਲਈ ਹੋਣਾ ਚਾਹੀਦਾ. If they make a decision about their life that they want to do something that is not in line with what parents want them to do, let them do. I think ਮਤਲਬ expectations ਉਹ ਆਪਣੇ, ਕਿਉਂਕਿ ਬੱਚੇ ਆਪ ਦੁਨੀਆ ਦੇ ਨਾਲ compete ਕਰ ਰਹੇ ਨੇ, but they also are competing within themselves, but they're also looking for approval from the parents, and that's too much for anybody to juggle. So I think ਸਾਨੂੰ ਆਪਣੇ ਬੱਚਿਆਂ ਨੂੰ ਇੰਨੀ freedom ਦੇਣੀ ਚਾਹੀਦੀ ਕਿ ਉਹ ਆਪਣੇ decision ਖੁਦ ਕਰਨ rather than ਆਪਣੀ ਇੱਛਾਵਾਂ ਉਹਨਾਂ 'ਤੇ ਥੋਪੀਏ ਅਸੀਂ. ਸੋ ਇਹ ਗੱਲ ਹੈ. ਦੂਜੀ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਜਦੋਂ ਪੇਰੈਂਟਸ 2 ਬੱਚਿਆਂ ਨੂੰ 3 ਬੱਚਿਆਂ ਨੂੰ ਕੰਪੇਅਰ ਕਰਦੇ ਨੇ, ਅਤੇ ਪਹਿਲਾਂ ਇਹ ਗੱਲ ਹੋਈ ਕਿ ਅਸੀਂ ਬੱਚੇ ਜਿਹੜੇ ਸਾਡੇ ਬੱਚੇ ਨੇ ਲੇਕਿਨ ਸਾਰੇ ਇੰਡੀਵਿਜੂਅਲ ਨੇ, ਸਭ ਦੇ ਆਪਣੀ ਸਟਰੈਂਥ ਨੇ, ਵੀਕਨੈਸਿਸ ਨੇ,
है, लेकिन ਅਸੀਂ ਫੋਕਸ ਸਟਰੈਂਥ ਤੇ ਕਰਨਾ ਹੈ ਬੱਚਿਆਂ ਦੀ ਰਾਦਰ ਦੈਨ ਵੀਕਨੈਸਿਸ ਤੇ ਕਰਨਾ ਹੈ। ਤੇ ਜੇ ਅਸੀਂ ਹਾਈਲਾਈਟ ਕਰਦੇ ਰਹੀ ਆਪਣੀ ਬੱਚਿਆਂ ਦੀ ਵੀਕਨੈਸਿਸ, that is going to have a मतलब बहुत ही गलत ਬੱਚਿਆਂ ਦੀ ਮਾਨਸਿਕਤਾ ਤੇ ਉਹਦੇ ਅਸਰ ਹੁੰਦਾ ਹੈ ਕਿ ਮੈਂ ਤੇ ਉਹਦੇ ਨਾਲ ਬੱਚਿਆਂ ਦੀ ਜਿਹੜੀ ਆਪ ਦੀ ਰਿਲੇਸ਼ਨਸ਼ਿਪ ਹੈਗੀ ਸਿਬਲਿੰਗਸ ਦੇ ਵਿੱਚ, ਭੈਣ ਭਰਾਵਾਂ ਦੇ ਵਿੱਚ, ਉਹ ਵੀ ਖਰਾਬ ਹੋ ਜਾਂਦੀ ਹੈ ਤੇ ਉਹ ਪੂਰੇ ਪਰਿਵਾਰ ਦੇ ਮਾਨਸਿਕ ਹੈਲਥ ਲਈ ਚੰਗੀ ਨਹੀਂ ਹੈਗੀ। ਜੇ ਬੱਚੇ ਇੱਕ ਦੂਜੇ ਦੇ ਨਾਲ ਲੜਨ, ਪੇਰੈਂਟਸ ਲਈ ਚੰਗਾ ਨਹੀਂ ਹੈਗਾ। ਜੇ ਪੇਰੈਂਟਸ ਇੱਕ ਦੂਜੇ ਦੇ ਨਾਲ ਲੜਨ, ਬੱਚਿਆਂ ਲਈ ਚੰਗਾ ਨਹੀਂ ਹੈਗਾ। ਜੇ ਪੇਰੈਂਟਸ ਬੱਚਿਆਂ ਨੂੰ ਇੱਕ ਦੂਜੇ ਨਾਲ ਕੰਪੇਅਰ ਕਰਨ, ਉਹ ਵੀ ਚੰਗਾ ਨਹੀਂ ਹੈਗਾ। ਸੋ ਆਈ ਥਿੰਕ ਸਾਨੂੰ ਹਰ ਇੱਕ ਬੱਚੇ ਨੂੰ ਐਜ਼ ਇੰਡੀਵਿਜੂਅਲ ਲੈਣਾ ਚਾਹੀਦਾ ਹੈ ਤੇ ਕੰਪੇਅਰ ਨਹੀਂ ਕਰਨਾ ਚਾਹੀਦਾ। ਸਾਨੂੰ ਮਤਲਬ ਐਜ਼ ਪੇਰੈਂਟਸ ਬਹੁਤ ਹਰ ਇੱਕ ਬੱਚੇ ਦੀ ਕੀ ਸਟਰੈਂਥ ਹੈਗੀ ਹੈ, ਸਾਨੂੰ ਉਹਨੂੰ ਹਾਈਲਾਈਟ ਕਰਨਾ ਚਾਹੀਦਾ। ਸੇ ਆਈ ਥਿੰਕ ਜਿਹੜਾ ਇੱਕ ਹੋਰ ਚੀਜ਼ ਹੈਗਾ ਕਿ ਅਸੀਂ ਆਪਣੇ ਪਰਿਵਾਰ ਦੇ ਬੱਚਿਆਂ ਲਈ ਸੇਫਟੀ ਦਾ ਮਾਹੌਲ ਪੈਦਾ ਕਰਨਾ ਹੈ, ਪਲੱਸ ਆਪਣੇ ਬੱਚਿਆਂ ਦੀ ਜਿਹੜੀ ਸਟਰੈਂਥ ਹੈਗੀ ਹੈ ਉਹਨਾਂ ਨੂੰ ਹਾਈਲਾਈਟ ਕਰਨਾ ਹੈ। ਕਿਉਂ ਕਈ ਵਾਰ ਪੇਰੈਂਟਸ ਨੂੰ ਪਤਾ ਨਹੀਂ ਹੁੰਦਾ ਕਿ ਮੇਰੇ ਬੱਚੇ ਦੀ ਕੀ ਸਟਰੈਂਥ ਹੈਗੀ ਹੈ। ਯੂਜੂਅਲੀ ਵੀਕਨੈਸਿਸ ਤੇ ਫੋਕਸ ਕਰਦੇ ਆ ਹੈ ਨਾ। ਤੇ ਕਿਉਂਕਿ ਸਾਡੀ ਜਿਹੜੀ ਮਾਨਸਿਕਤਾ ਆਪ ਦੀ ਹੈਗੀ, ਕਲਚਰਲੀ ਹੈਗੀ ਹੈ ਕਿ ਅਸੀਂ ਜੇ ਵੀਕਨੈਸ 'ਤੇ ਫੋਕਸ ਕਰਾਂ ਤੇ ਉਹ ਸ਼ਾਇਦ ਅੱਗੇ ਜਾਊਗਾ ਜ਼ਿਆਦਾ ਬੱਚਾ, ਲੇਕਿਨ ਉਹ ਗਲਤ ਧਾਰਨਾ ਹੈਗੀ ਹੈ, ਰਾਈਟ। ਸੋ ਜੇ ਅਸੀਂ ਫੋਕਸ ਕਰੀਏ ਸਟਰੈਂਥ 'ਤੇ ਉਹ ਬੱਚਾ ਜ਼ਿਆਦਾ ਅੱਗੇ ਜਾਏਗਾ। ਸੋ ਸਾਨੂੰ ਆਪਣੇ ਬੱਚਿਆਂ ਦੀ ਸਟਰੈਂਥ 'ਤੇ ਫੋਕਸ ਕਰਨਾ ਚਾਹੀਦਾ। And I think last point about communication ਬਾਰੇ ਗੱਲ ਕਰਨਾ ਚਾਹੁੰਦੇ ਸੀ ਕਿ ਜਦੋਂ ਪੇਰੈਂਟਸ ਓਪਨਲੀ ਕਮਿਊਨੀਕੇਟ ਕਰਦੇ ਆ ਆਦੇ ਬੱਚਿਆਂ ਦੇ ਨਾਲ, ਆਦਾ ਥਾਟ ਪ੍ਰੋਸੈਸ ਸ਼ੇਅਰ ਕਰਦੇ ਆ, ਉਹਦੇ ਵਿੱਚ ਵੀ ਬਾਉਂਡਰੀਜ਼ ਹੋਣੀਆਂ ਚਾਹੀਦੀਆਂ। ਐਬਸੋਲਿਊਟਲੀ ਬਾਉਂਡਰੀਜ਼ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਕਈ ਵਾਰ ਅਸੀਂ ਜੇ ਆਪਣੇ ਬੱਚਿਆਂ ਨਾਲ ਐਜ਼ ਪੇਰੈਂਟਸ ਜ਼ਿਆਦਾ ਸ਼ੇਅਰ ਕਰ ਦਈਏ ਜਿਹੜੀ ਕਿ ਉਹਨਾਂ ਦੀ ਸਮਝ ਨਹੀਂ ਹੈਗੀ ਉਸ ਗੱਲ ਨੂੰ ਸਮਝਣ ਲਈ, ਉਹ ਵੀ ਉਹਨਾਂ ਦੀ ਮਾਨਸਿਕਤਾ 'ਤੇ ਨੈਗੇਟਿਵਲੀ ਇਫੈਕਟ ਕਰ ਸਕਦਾ ਹੈ। ਸੋ ਸਾਨੂੰ ਮਤਲਬ ਸ਼ੇਅਰ ਕਰਨਾ ਚਾਹੀਦਾ ਹੈ ਆਪਣੇ ਚੈਲੰਜਿਸ ਜਿਹੜੇ ਕਿ ਰੈਲੇਵੈਂਟ ਹੋਏ ਉਹਨਾਂ ਦੀ ਸਮਝ ਦੇ ਨਾਲ। ਜੇ ਜ਼ਿਆਦਾ ਹੋ ਜਾਣ ਤਾਂ ਉਹਨਾਂ ਲਈ ਉਹ ਵੀ ਨੁਕਸਾਨਦਾਇਕ ਹੋ ਸਕਦਾ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਸ ਐਪੀਸੋਡ ਦੇ ਵਿੱਚ ਬਹੁਤ ਸਾਰੀ ਚਿਲਡਰਨਸ ਮੈਂਟਲ ਹੈਲਥ ਬਾਰੇ ਇਨਫੋਰਮੇਸ਼ਨ ਮਿਲੀ ਹੋਵੇ। ਤੁਸੀਂ ਘਰ ਜਾ ਕੇ ਆਪਣੇ ਫੈਮਲੀਜ਼ ਦੇ ਨਾਲ ਜੋ ਤੁਸੀਂ ਇੱਥੇ ਸਿੱਖਿਆ ਡਿਸਕਸ਼ਨ ਕਰੋ, ਗੱਲਬਾਤ ਕਰੋ, ਕਿਉਂਕਿ ਜਿਹੜੀ ਸਾਡੀ ਕਮਿਊਨਿਟੀ ਦੀ ਸੋਚ ਹੈਗੀ ਆ ਉਹ ਹੀ ਤਾਂ ਹੀ ਬਦਲ ਸਕਦੀ ਹੈ ਜੇ ਅਸੀਂ ਇੱਦਾਂ ਦੀਆਂ ਕਨਵਰਸੇਸ਼ਨਸ ਆਪਣੇ ਘਰ ਵਿੱਚ ਕਰਨ, ਰਾਈਟ। ਐਂਡ ਅਸੀਂ ਜਸਵੰਤ ਜੀ ਦਾ ਬਹੁਤ ਥੈਂਕ ਯੂ ਕਰਦੇ ਹਾਂ ਕਿ ਤੁਸੀਂ ਅੱਜ ਇੱਥੇ ਆਏ। ਯੂਰ ਐਨ ਅਮੇਜ਼ਿੰਗ ਐਕਸਪਰਟ ਇਨ ਯੂਰ ਫੀਲਡ। So thank you very much. Thank you. And if anybody wants to reach out to me, mera phone number है 647-899-8473. Like you can talk to me 647-899-8473. मेरा email address है jaswant.kaur@rogers.com. ਤੁਸੀਂ ਮੇਰੇ ਨਾਲ ਗੱਲ ਹੋਰ ਗੱਲ ਕਰ ਸਕਦੇ ਇਸ ਬਾਰੇ। ਕਿ ਤੁਹਾਡੀ ਪ੍ਰਾਈਵੇਟ ਪ੍ਰੈਕਟਿਸ ਵੀ ਹੈਗੀ ਹੈ ਨਾ ਇਨ ਬ੍ਰੈਂਪਟਨ? ਹਾਂਜੀ, ਮੇਰੀ ਪ੍ਰਾਈਵੇਟ ਪ੍ਰੈਕਟਿਸ ਹੈਗੀ ਹੈ ਬ੍ਰੈਂਪਟਨ 'ਚ। ਸੋ ਪੀਪਲ ਕੈਨ ਰੀਚ ਆਊਟ ਟੂ ਮੀ। It's children and adult mental health. It's children and adult, yes. Okay. And I think last thing मैं साਰਿਆਂ ਨੂੰ encourage ਕਰਨਾ ਚਾਹੁੰਦੀ ਹਾਂ ਕਿ ਤੁਸੀਂ ਆਦੇ ਫੈਮਿਲੀ ਮੈਂਬਰ ਨੂੰ ਦੱਸੋ that you love them, ਉਹਨਾਂ ਨੂੰ hug ਦਿਓ, openly communicate ਕਰੋ, because ਉਹਦੇ ਨਾਲ ਆਪਣਾ ਪਰਿਵਾਰ stronger ਹੋਗਾ, ਆਪਣੀ own mental well-being and mental health strong ਹੋਗੀ। So ਸਾਰਿਆਂ ਦਾ ਬਹੁਤ thank you so much, Jaswant। So ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।